जस टीवी देख रहे हो तुसीं, मैं केपी सिंह तुहाडा स्वागत करदा। पंजाब दी जेलां ते सवाल उठ रहे आ, सवाल इस करके उठ रहे आ क्योंकि जेल विच जंग हो रही है, जंग नशे दी भी हो रही है, जंग सुपारी किलिंग दी भी हो रही है। ये सवाल उठते पे है, इल्जाम लगते पे है, सरकार दे नुमाइंदे हाज़र नहीं है क्योंकि वो डिबेट में आ नहीं रहे अजकल, सवाल उन्होंने तो बनते है क्या, पर कई सवाल है जिहड़े साडे तुहाडे सारे नाल जुड़े हुए है। तो सवाल यह पूछा जाएगा कि जेल दे विच जिहड़ी जंग हो रही है उसनूं लाइव कौन करवा रहा, जेल दे विच लड़ाई कौन करवा रहा, जकैती आप पड़ करे है, इस वजह से जेल प्रशासन करता की है, बहुत सारे सवाल है, जेल च जंग क्यों। पांच तस्वीर आगाज़ करा, पांच तस्वीर तुम समझ आ जाएगी पंजाब दी जेलों के हालात की है। यह तस्वीर तुम पंजाब दी जेलों देख रहे हो, पंजाब दी जेलों में कैदी बेखौफ क्यों है। नाभा जेल में बिट्टू का कतल होता, पहली तस्वीर 22 जून 2019 थी, 24 जून 2019 की तस्वीर। दूजी तस्वीर तुम देख रहे हो बठिंडा च वार्डन से हमला किया जाता, वर्दी पाड़ दी जाती है, बैरक बदल का मामला है। तो तीजी तस्वीर तुम देख रहे हो 25 जून 2019 की, अमृतसर में कैदी शक्की मौत होती है, पीड़ित परिवार है सवाल चुकता है, तो इन्ह सवालों के विचाले जेल प्रबंधन है जोड़ा वो इल्जाम के घेरे में है। चौथी तस्वीर तुम देख रहे हो 27 जून लुधियाना कैदियों का हंगामा होता है, इस विच खबर भी आ रही है कि कुछ ना कुछ यहोजा होया जिस बारे सरकार चुप्पी धारी बैठी है, जेल प्रबंधन चुप्पी धारी बैठा, बहुत सारे सवाल यहोजे है। सब तो बड़ी तस्वीर है जी जेलों की जंग लाइव हो रही है, जे लाइव हो रही है किन्ने घंटे लाइव हो रही है, जेल में मोबाइल किमें जा रहा है, तो लाइव कौन करवा रहा है, ये बहुत सारे सवाल आ। अज पहली बार सवाल नहीं उठे, ये सवाल पहला भी उठते रहे हैं, इस करके सवाल पूछने लाजमी है। तो इस सवालों पर असं बहस करा, एको सवाल वड्डा सवाल इस बहस में पूछा जाएगा, वड्डा सवाल यह पूछा जाएगा पंजाब दियां जेलां दे सुधार लई केंद्र दा दखल किन्ना जरूरी। इस सवाल पर असं बहस करा, पैनल साडा मौजूद हैगा, उन्हां तुहाडा तारुफ करा रहे हैं, जय सिंह छिब्बड़ सीनियर पत्रकार ने, छिब्बड़ साहब का बड़ा लंबा तजर्बा है, छिब्बड़ साहब को पता है कि पंजाब दियां जेलों के जेल प्रबंधन किस तरीके का काम करता है, तो सियासी जिहड़ी इल्जाम तराशी है कि उसके विचाले सवाल किहड़े पुछने बनते हैं। छिब्बड़ साहब तुहाडा बहुत स्वागत है। हरजीत सिंह गरेवाल भारतीय जनता पार्टी बुलारे, वो अजे पहुंचे नहीं गए, किसी जाम च फस गए होंगे, जो पहुंच जाएंगे उन्होंने स्वागत भी कर देंगे, गरेवाल साहब थोड़ा वो स्वागत करेंगे, पर उन्होंने सहयोगी का स्वागत करना बनता। अमृत सिंह धारनी श्रोमणी अकाली दल बुला रहे हैं, धारनी साहब थोड़ा बहुत स्वागत है, तुहाड़ी सरकार वे बड़े सवाल है पर पिछले कट जावे, अगे वधन की कोशिश करेंगे, पर सवाल पिछले भी पूछने लाजमी है। धारनी साहब थोड़ा बहुत स्वागत है। प्रोफेसर मनजीत सिंह पोलीटिकल एनालिस्ट तौर पर साडे मौजूद रहन के सियासी जानकार ने, इन्हों पता है कि सियासत है जी जेलों च काम करती है, जेलों चो चोणों तक लड़िया जाए हैं, प्लान किए जाते हैं, वो प्रोफेसर मनजीत सिंह तो समझने की कोशिश करा। मनजीत सिंह जी थोड़ा बहुत स्वागत है। सब तो पहला सवाल धारनी साहब तुम्हें पूछना, धारनी साहब हाँ जी, तुम सुखजिंदर सिंह रंधावा जेल मंत्री साहब का अस्तीफा मांग के बुत्ता सारना चाहते हो, उन्हें मसला हल हो जूगा? नहीं नहीं, देखो असी अस्तीफा मंगने वाली गल नहीं, असी नहीं कहते है, ये तो हम सारा मीडिया भी, ये सारा मीडिया कह रहे हैं, असी थोड़े कोले कह रहे हैं, और जो अज के हालात होए हैं, जो अज मतलब जेल विभाग की खिली उड़ी है, जो अज जेल विभाग का जिहड़ा जलूस निकलिया, इस तो बाद मेरा ख्याल है जे किसी होर कंट्री दे विच जिहड़े अमेरिका कनेडा वर्गे कंट्री हैगे आ, हुण तक जिहड़ा हैगा जेल मंत्री का अस्तीफा दिता वा होना सी, असी नहीं मंगदे, दुनिया मंग रही है, सारा मुल्क मंग रहा, सारे का सारा। तुसीं अमरीका कनेडा ते पहुंच जांदे हो तारे साहब मिंट च, अमरीका कनेडा वर्गे जो हालात तुसी लोगों ने बनाए होंगे तो अब सवाल ना पूछने पैंदे तां साहब, दसो भी जे असी ये गल करते हैं कि सानू अगे लई वधना चाहिए, हाई टेक्नोलॉजी वाल नू वधना चाहिए, तुसी एक कहो धारनी साहब असी गलतियां कीतियां, वो उन्हां गलतियां सजा भुगत रहे हैं, हुण हुण असी अगे देख रहे हैं। देखो गल ये हैगी है के पी जी, साडियां गलतियां सी या नहीं सी, मैं इस गल दे विच जाना नहीं चाहुंदा, क्योंकि साडियां गलतियां ना भी होण तां वी तुसीं कढ़नी ही कढ़नी आ, इह की मतलब होया, मैं इल्जाम लाने साडे ते बिना गल तुसीं गलती कढ़ देंगे, तुहाडी धारनी साहब नहीं नहीं कढ़ो, कमाल दी गल करदे हो तुसीं, देखो तुहानूं पूरा हो, धारनी साहब पानी पूरी पी लो, मैं लादा अख्तियार है, पानी पूरी पी लो तुसीं, नहीं तुहानूं अख्तियार हैगा, तुसीं सानूं जिहड़ा कुछ मत, बिना गल तुसीं गलतियां कदों कढ़ियां, सानूं कटारे 'च खड़ा करो, बिना गल तो गलतियां कटियां, अज तुसी ਸਾਡੇ ਵਾਲੇ ਤੁਹਾਡੇ ਵਾਲੇ ਗੈਂਗਸਟਰ ਲੜਦੇ ਸੀ, ਗੈਂਗਸਟਰ ਲਾਈਵ ਹੁੰਦੇ ਸੀ, ਅੱਜ ਤੁਸੀਂ ਡਿਮਾਂਡ ਕਰ ਰਹੇ ਆ, ਅੱਜ ਤੁਸੀਂ ਡਿਮਾਂਡ ਕਰ ਰਹੇ ਹੋ, ਕੌਣ ਡਿਮਾਂਡ ਕਰ ਰਿਹਾ, ਤੁਸੀਂ ਜਿਹੜੀ ਗੱਲ ਕਰ ਰਹੇ, ਕੌਣ ਡਿਮਾਂਡ ਕਰ ਰਿਹਾ, ਤੋ ਅਕਾਲੀ ਦਲ ਡਿਮਾਂਡ ਕਰਦਾ ਜੇਲ ਜੇਲ ਮੰਤਰੀ ਅਸਤੀਫਾ ਦੇਵੇ, ਅਸਤੀਫਾ ਦੇ ਨਾਲ ਹੱਲ ਹੋ ਜਾਊਗਾ, ਸਾਰਾ ਮੀਡੀਆ ਅਸਤੀਫਾ ਦੇ ਨਾਲ ਹੱਲ ਹੋ ਜਾਊਗਾ, ਤੁਹਾਨੂੰ ਸਾਰਾ ਮੀਡੀਆ ਕਰ ਰਹੇ ਆ, ਨਹੀਂ ਬਿਲਕੁਲ ਨਹੀਂ, ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈਗਾ ਕਿ ਅਸਤੀਫੇ ਦੇ ਨਾਲ ਇਸ ਦਾ ਜਿਹੜਾ ਹੈਗਾ ਸਵਾਲ ਇਹ ਹੱਲ ਹੋਗਾ, ਮੈਂ ਵਾਪਸ ਆਊਂਗਾ, ਪਰ ਮੈਂ 1 ਮਿੰਟ ਮੇਰੀ ਗੱਲ ਸੁਣ ਲਿਓ, ਹਾਂ ਬੋਲੋ, ਜੇ ਮੈਨੂੰ ਵਕੀਲ ਹੋਣ ਦੇ ਨਾਤੇ ਪੁੱਛੋਗੇ ਨਾ, ਤਾਂ ਜੇਲ੍ਹ ਪ੍ਰਬੰਧ ਇੰਨੇ ਬੁਰੇ ਤਰੀਕੇ ਨਾਲ ਵਿਗੜਿਆ ਵਾ ਹੈਗਾ ਕਿ ਇਹਦੀ ਮਤਲਬ ਮੈਂ ਸਮਝਦਾ ਕਿ ਜ਼ੀਰੋ ਤੋਂ ਇਹਦੀ ਸਫਾਈ ਸ਼ੁਰੂ ਕਰੋਗੇ ਤਾਂ ਜਾ ਕੇ ਜਿਹੜਾ ਹੈਗਾ ਜੇਲ੍ਹ ਪ੍ਰਬੰਧ
नॉर्मल लाइना ते आऊगा। ठीक है जैसन छिबर जी, एक पत्रकार की सोचता है जो जेल की खबर लिखता है कि वार वार जेलों के नशे की सप्लाई, जेलों के मोबाइल मिलने, जेलों में पिस्तौलों लहराई जानी, जेलों में फायरिंग होनी, जेलों में ड्रग की कंसाइनमेंट पहुँचनी, यहोजे कई सवाल है। एक पत्रकार जो लिखता वो किस एंगल तो लिखता खबर के इन जेल प्रबंधन का सारा सवाल हैगा, सियासी पुश्त बनाई हैगी है की हैगा? केपी जी देखो, मैं बार बार ये गल कहता हूं भी बिना जी सियासत दे जी मिली भुगता, सियासत का पुलिस प्रशासन पर पुलिस नाल इन्ना वड्डा गलवा है, इन्ना वड्डा गठजोड़ा उहदी सारा कुछ मिली भुगत नाल हो रहा। देखो ये बिल्कुल तुसीं गल किया, पहली घटना नहीं हैगी, अकाली दल की जी भाजपा की सरकार थी ये दौरान भी पटियाला पठानकोट जिहड़ियां होर जेलां अजिहियां कपूरथला गुरदासपुर अजिहियां जेलां दे विच हिंसक घटनावां वापरदियां रहियां, कैदियां दीआं मौतां हुंदियां रहियां, ये अज भी हुई आ। पर सवाल पैदा हुंदा है भी किवें जिहड़े ये कैदी सीगे अज उन्होंने किवें उत्थे वार वार मतलब वह फेसबुक ते लाइव होए, जेल प्रशासन नूं पता ही नहीं हैगा भी साडे उत्थे अंदर लड़ाई हो गई, भिड़ गए कैदी। ਜਦੋਂ ਫੇਸਬੁੱਕ ਲਾਈਵ ਦੇਖਿਆ ਜਾਂ ਮੀਡੀਆ ਰਾਹੀਂ ਸੋਸ਼ਲ ਮੀਡੀਆ ਰਾਹੀਂ ਇਹ ਸਾਰੇ ਬਾਹਰ ਆਈ, ਉਦੋਂ ਜਿਹੜਾ ਇਹ ਪ੍ਰਸ਼ਾਸਨ ਜਾਗਾ ਅਤੇ ਵਾਰ ਵਾਰ ਉਹਨੂੰ ਆਲੇ ਦੁਆਲੇ ਆਪਣੇ ਜਿਹੜਾ ਜ਼ਿਲ੍ਹਾ ਮਤਲਬ ਲੁਧਿਆਣੇ ਜ਼ਿਲ੍ਹੇ ਦੀ ਵੀ ਅਤੇ ਹੋਰ ਜ਼ਿਲ੍ਹਿਆਂ ਦੀ ਵੀ ਫੋਰਸ ਉੱਥੇ ਮੰਗਾਉਣੀ ਪਈ। ਸਵਾਲ ਇਹ ਪੈਦਾ ਹੁੰਦਾ ਵੀ ਉੱਥੇ ਅੰਦਰ ਕਿਵੇਂ ਪਹੁੰਚੀਆਂ? ਦੇਖੋ 50 ਰੁਪਏ ਇੱਕ ਜਿਹੜੀ ਬੀੜੀ ਆ ਉਹਦਾ 50 ਰੁਪਏ ਰੇਟ ਮਿੱਥਿਆ ਹੋਇਆ, ਅਤੇ ਜਰਦੇ ਦੀ ਪੁੜੀ ਕਿਹਾ, ਹੋਰ ਮੈਡੀਕਲ ਨਸ਼ੇ ਕਿਹਾ, ਜੋ ਕੁਛ ਤੁਸੀਂ ਮਰਜ਼ੀ ਕਰ ਲਓ ਜੀ ਉੱਥੇ। ਅੱਜ ਗੱਲ ਇਹ ਮੰਨੀ ਜਾਂਦੀ ਹੈ ਜੋ ਨਵਾਂ ਕੈਦੀ ਜਾਂਦਾ ਜਾਂ ਇਨੋਸੈਂਟ ਲੋਕ ਵੀ ਜਿਹੜੇ ਅੰਦਰ ਬੈਠੇ ਨੇ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਅਪਰਾਧੀ ਆ, ਕਈ ਇਨੋਸੈਂਟ ਲੋਕ ਵੀ ਅੰਦਰ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹ ਵਿਚਾਰੇ ਬਣੇ ਬੈਠੇ ਨੇ, ਉਹਨਾਂ ਤੋਂ ਜਿਹੜੇ ਉੱਥੇ ਗੈਂਗਸਟਰ ਆ ਜਾਂ ਪੁਰਾਣੇ ਜਿਹੜੇ ਕੈਦੀ ਆ ਹੱਤਿਆ ਦੇ ਮਾਮਲੇ 'ਚ ਜਾਂ ਜਿਹਨਾਂ ਨੂੰ ਉਮਰ ਕੈਦ ਹੋ ਗਈ ਚੁੱਕੀ, ਉਹਨਾਂ ਦਾ ਪੂਰਾ ਦਬਦਬਾ ਹੈ। ਜਿਹੜੇ ਜੇਲ੍ਹ ਦੇ ਅਧਿਕਾਰੀ ਆ, ਵਾਰਡਨ ਆ, ਉਹਨਾਂ ਤੋਂ ਸਾਰੇ ਕੰਮ ਕਰਵਾ ਰਿਹਾ। ਤੁਸੀਂ ਦੇਖੋ ਅੱਜ ਕਿਵੇਂ ਉੱਥੇ ਇੱਕ ਕੈਦੀ ਦੀ ਜਿਹੜੀ ਕਿ ਮੌਤ ਹੋਈ ਆ, ਪ੍ਰਸ਼ਾਸਨ ਕਹਿ ਰਿਹਾ ਵੀ ਉਹਦੀ ਕਿਸੇ ਬਿਮਾਰੀ ਕਾਰਨ ਮੌਤ ਹੋਈ ਆ। ਉਹਦੀ ਮੌਤ ਤੋਂ ਬਾਅਦ ਜਿਹੜੇ ਕੈਦੀ ਆ ਉਹ ਭੜਕ ਗਏ, ਉਹਨਾਂ ਦੇ ਗੁੱਸਾ ਆ ਗਿਆ ਜਾਂ ਦੋ ਗਰੁੱਪ ਭਿੜ ਗਏ, ਜਦਕਿ ਉਹ ਵੀਡੀਓ ਦੇ ਵਿੱਚ ਵਾਰ ਵਾਰ ਦਿਖਾ ਰਿਹਾ, ਉਹਨਾਂ ਮੁਲਾਜ਼ਮਾਂ ਦੇ ਨਾਂ ਵੀ ਲੈ ਰਿਹਾ ਵੀ ਉਹ ਦੇਖੋ ਜੀ ਫਲਾਣਾ ਗੋਲੀ ਚਲਾ ਰਿਹਾ, ਇਹ ਕਰ ਰਿਹਾ, ਢਿਮਕਾ ਕਰ ਰਿਹਾ। ਤੁਸੀਂ ਦੇਖੋ ਸਿੱਧੀ ਗੋਲੀ ਚਲਾ ਰਿਹਾ, ਜਦੋਂ ਕਿ ਚਾਹੀਦਾ ਇਹ ਆ ਵੀ ਜਦੋਂ ਇਹੋ ਜਿਹੀ ਹਿੰਸਾ ਹੁੰਦੀਆਂ ਪਲਾਸਟਿਕ ਦੀਆਂ ਜਿਹੜੀਆਂ ਗੋਲੀਆਂ ਉਹਦੀ ਵਰਤੋਂ ਕਰਨੀ ਚਾਹੀਦੀ ਆ, ਪਰ ਪਲਾਸਟਿਕ ਦੀਆਂ ਗੋਲੀਆਂ ਦੀ ਵਰਤੋਂ ਕਰਨ ਦੀ ਬਜਾਏ ਜਿਹੜੇ ਉੱਥੇ ਦੇ ਜੇਲ੍ਹ ਦੇ ਮਤਲਬ ਮੁਲਾਜ਼ਮ ਤੇ ਉਹਨਾਂ ਨੇ ਸਿੱਧੀਆਂ ਗੋਲੀਆਂ ਜਿਹੜੀਆਂ ਉਹਨਾਂ ਪਰ ਕੈਦੀਆਂ ਪਰ ਚਲਾਈਆਂ। ਪ੍ਰਸਮਨਜੀਤ ਸਿੰਘ, ਜਿਹੜਾ ਸਵਾਲ ਛਿੱਬਰ ਸਾਹਿਬ ਨੇ ਚੁੱਕਿਆ ਹੈਗਾ, ਇਸ ਸਵਾਲ ਨੂੰ ਆਪਾਂ ਅੱਗੇ ਦੇਵਾਂਗੇ। ਸਾਡੀ ਪੁਲਿਸ ਨੂੰ ਜਾਂ ਜੇਲ੍ਹ ਸਟਾਫ ਨੂੰ ਜਿਹੜਾ ਉੱਥੇ ਸੁਰੱਖਿਆ ਬਲ ਤੈਨਾਤ ਹੈਗਾ, ਉਸ ਨੂੰ ਉਸ ਤਰੀਕੇ ਨਾਲ ਟ੍ਰੇਨਿੰਗ ਨਹੀਂ ਦਿੱਤੀ ਜਾ ਸਕੀ, ਜਾਂ ਅਸੀਂ ਉਸ ਤਰੀਕੇ ਨਾਲ ਤਿਆਰ ਹੀ ਨਹੀਂ ਹੈਗੇ ਕਿ ਅਸੀਂ ਕਿਹੜੇ ਕੈਦੀ ਨੂੰ ਕਿਵੇਂ ਸਾਂਭਣਾ ਹੈਗਾ? ਕਿਉਂਕਿ ਕੈਦੀ ਕਈ ਤਰ੍ਹਾਂ ਦੇ ਹੈਗੇ, ਜਿਵੇਂ ਇਹਨਾਂ ਨੇ ਕਿਹਾ ਕੁਝ ਇਨੋਸੈਂਟ ਬੰਦੇ ਵੀ ਹੁੰਦੇ ਆ ਵਿੱਚ, ਉਹਨਾਂ 'ਤੇ ਕੀ ਪ੍ਰਭਾਵ ਪੈਂਦਾ ਹੈਗਾ? ਬਹੁਤ ਸਾਰੇ ਸਵਾਲ ਪੁਲਿਸ 'ਤੇ ਚੁੱਕੇ ਜਾ ਰਹੇ ਹੈਗੇ ਜਿਹੜਾ ਜੇਲ੍ਹ ਸਟਾਫ ਹੈਗਾ। ਮੈਂ ਤੁਹਾਨੂੰ ਇਹ ਦੱਸਣਾ, ਇਹ ਸਿਸਟਮ ਗੜ ਚੁੱਕਾ, ਅਤੇ ਜਦੋਂ ਕੋਈ ਸਿਸਟਮ ਗੜ ਚੁੱਕੇ ਨਾ, ਉਹ ਸਿਸਟਮ ਨੂੰ ਜਿਵੇਂ ਧਾਰਨੀ ਸਾਹਿਬ ਨੇ ਬੜੇ ਸਾਫ਼ ਸ਼ਬਦਾਂ 'ਚ ਕਿਹਾ ਕਿ ਮੁੱਢੋਂ ਜੀਰੋ ਤੋਂ ਸ਼ੁਰੂ ਕਰਨਾ ਪਊਗਾ, ਉਸ ਨੂੰ ਜੇ ਤੁਸੀਂ ਟੰਕੇ ਟੁੰਕੇ ਲਾ ਕੇ ਰਿਪੇਅਰ ਕਰਕੇ ਕੋਸ਼ਿਸ਼ ਕਰੋਗੇ ਕੁਛ ਨਹੀਂ ਹੈ, ਟਾਈਮ ਵੀ ਬਰਬਾਦ ਜਾਊਗਾ, ਪੈਸਾ ਵੀ ਬਰਬਾਦ ਜਾਊਗਾ, ਅਤੇ ਨੁਕਸਾਨ ਵੀ ਜ਼ਿਆਦਾ ਕਰਵਾ ਬੈਠੋਗੇ। ਮੁੱਢੋਂ ਛੁੱਡੋਂ ਸੋਚਣ ਦੀ ਗੱਲ ਆ, ਇਹਦੇ 'ਚ ਜੇ ਤੁਸੀਂ ਇਹ ਲੱਭਣ ਲੱਗ ਜਾਓ ਚੰਗਾ ਕਿਹੜਾ ਮਾੜਾ ਕਿਹੜਾ, ਕੀ ਕਹਿਣਾ 5% ਲੋਕ ਬਚੇ ਹੋਣਗੇ, ਉਹਦਾ ਇੱਕੋ ਇੱਕ ਸਬੂਤ ਹੈ ਕਿ ਜਿਹੜਾ ਗੋਇਲ ਸੰਦੀਪ ਗੋਇਲ SSP ਫਿਰੋਜ਼ਪੁਰ ਵਾਲੇ ਨੇ ਕਿਹਾ ਕਿ ਇਹਨਾਂ ਪੁੱਤਾਂ ਮਾਵਾਂ ਧੀਆਂ ਨੇ ਤੁਸੀਂ ਆਣ ਕੇ ਸਾਡੇ ਤੋਏ ਸੋਏ ਪੁਲਿਸ ਨੂੰ ਕੀਤੀ ਆ, ਮੈਂ ਬੜਾ ਤੁਹਾਡਾ ਧੰਨਵਾਦੀ ਹਾਂ ਔਰ ਮੈਂ ਡਟ ਕੇ ਤੁਹਾਡੇ ਹੱਕ 'ਚ ਖੜਾ ਹਾਂ। ਕਦੀ ਮੈਂ ਅੱਜ ਤੱਕ 15 ਮਿੰਟ ਲਗਾਤਾਰ ਭਾਸ਼ਣ ਦੇ ਕੇ ਵਿੱਚ DC ਵਿੱਚ ਆਪਣੇ ਹੋਰ SP ਵਗੈਰਾ ਨੂੰ ਬਿਠਾ ਕੇ ਕਹਿਣਾ, ਸਾਰੀ ਫੋਰਸ ਨੂੰ ਬਿਠਾ ਕੇ ਪਬਲਿਕ ਦੇ ਸਾਹਮਣੇ, ਪਬਲਿਕ ਦੇ ਨਾਲ ਖੜੇ ਹੋ ਜਾਣਾ ਪੁਲਿਸ ਅਫਸਰ ਵੱਲੋਂ, SSP ਵੱਲੋਂ। ਇੱਥੋਂ ਲੱਗਦਾ ਕਿ ਇਹ ਇੱਕ ਅਰਲੀ ਸਟੇਜ ਆਫ ਮਿਊਟਨੀ ਹੈਗੀ ਹੈ। ਮਿਊਟਨੀ ਹੋਰ ਕੀ ਹੁੰਦੀ ਹੈ? ਆਪਣੀ ਫੋਰਸ ਦੇ ਵਿਰੁੱਧ ਹੋ ਸਕਦਾ ਲੋਕ ਗੁੱਸਾ ਵੀ ਕਰ ਜਾ ਮੇਰੇ ਸਵਾਲ 'ਤੇ। ਜੇ ਤੋ ਜਿਹੜੇ SSP ਦਾ ਤੁਸੀਂ ਜ਼ਿਕਰ ਕਰਦੇ ਪਏ ਹੈਗੇ ਆ, ਉਹ SSP ਦੇ ਬਿਆਨ ਆ ਜਿਹੜੇ ਵਾਇਰਲ ਹੋਣ ਤੱਕ ਸੀਮਤ ਤਾਂ ਨਹੀਂ ਰਹਿ ਗਏ? ਦੇਖੋ ਉਹਨੇ ਤੇ ਅਸੀਂ ਸਿਰਫ ਸੁਨੇਹੇ ਨੂੰ ਅਸੀਂ ਲੈ ਕੇ ਅੱਗੇ ਤੁਰ ਪਾਵਾਂਗੇ, ਜ਼ਮੀਨ 'ਤੇ ਕੀ ਹੋ ਰਿਹਾ ਅਸੀਂ ਉਸਦਾ ਸਵਾਲ ਹੀ ਨਹੀਂ ਪੁੱਛਦੇ ਪਏ? ਨਹੀਂ, ਜ਼ਮੀਨ 'ਤੇ ਉਹਨੇ ਇਕੱਲੇ ਨੇ ਨਹੀਂ ਕਰਨਾ, ਜ਼ਮੀਨ 'ਤੇ ਉਹਨੇ ਬਾਕੀ ਸਾਰਿਆਂ ਨੂੰ ਨਾਲ ਲੈ ਕੇ ਕਰਨਾ। ਮੈਂ ਇਹੀ ਗੱਲ ਕਹਿ ਰਿਹਾ ਕਿ ਬਹੁਤ ਥੋੜ੍ਹੇ ਬੰਦੇ ਬਚੇ ਹੈ, ਮੈਨੂੰ ਨਹੀਂ ਪਤਾ ਹੁਣ ਜੋ ਆਇਆ ਜਿਹੜਾ ਸਾਰਿਆਂ ਨੇ ਸੁਣਿਆ, ਜੋ ਉਹਨੇ ਜਿੰਨਾ ਪਬਲਿਕਲੀ ਕਿਹਾ, ਔਰ ਉਹਨੇ ਕਿਹਾ ਕਿ ਮੇਰੇ ਕੋਲ ਆਓ, ਸਾਰਿਆਂ ਨੂੰ ਇੰਸਟਰਕਟ ਕੀਤਾ ਇਹਨਾਂ ਕੋਲ ਜਾਓ, ਇਹਨਾਂ ਦੀ ਸੁਣਨੀ ਪਊਗੀ, DC ਨੂੰ ਵੀ ਕਿਹਾ ਅੱਧੀ ਰਾਤ ਮੈਨੂੰ ਬੁਲਾਓ, ਮੈਂ ਤੁਹਾਡੇ ਕੋਲ ਆਊਂਗਾ, ਪਰ ਆਪਾਂ ਨੇ ਨਸ਼ੇ ਨਹੀਂ ਕਰਨ ਦੇਣੇ ਇਹ ਨਸ਼ਿਆਂ ਦੇ ਉੱਤੇ। ਇਸ ਕਰਕੇ ਇਹੋ ਜਿਹੇ ਬੰਦੇ ਕਿੰਨੇ ਕੁ ਹੈਗੇ ਆ,
इस करके मैनू एवं लगता कि जिहड़े भी बंदे सिस्टम का मैं क्यों गल कह रहा भावें राजनीति है भावें वह ब्यूरोक्रेसी है भावें पुलिस आ आर्मी का सानू बहुता पता नहीं क्योंकि अजे कुकर जड़ा वो दबिया होया बंद पिया उहदे च अंदर की हो रहा सानू पता नहीं लग रहा टैंपरेचर कितनी है पर बाहर ये सारे दे सारे चुन के बहुत उंगलों से तुम गिण सकते हैं कि किन्ने बंदे आ जिहड़े कानून मुताबक और संविधान की जिहड़ी सहु चुकदे आ उहदे मुताबक काम कर जदों एडे वड्डे पद्धर ते के पी सिंह होऊगा तो कुदरती है कि सानू बहुत ही ज़्यादा तहमल तो सोच तो सिस्टम तो और प्लैनिंग तो एक अल्टरनेटिव सिस्टम क्रिएट करना पऊगा किवें हुंदा एक वड्डा सवाल ठीक है एक छोटा ब्रेक लवेंगे ब्रेक तो वापस आवा के रसम अजीत सिंह हरा ने कहा कि सिस्टम गल चुकया है धारनी साहब कहते जीरो तो शुरू करना पेगा तो जो चिबड़ साहब ये गल कह कि सियासी पुश्त बनाई तो बिना कुछ हो नहीं सकता का सियासी इच्छा शक्ति है जी गई कितने हैगी है जेल च जंग हो रही है तो लाइव करवाई जा रही है लाइव करवाने वाले कौन है ब्रेक तो वापस आ के सवाल होगा जरूर सवाल कोई पूछ रहे वाला सवाल अस ये पूछ रहे पंजाब दी जेलों के सुधार केंद्र दखल कितना जरूरी है पैनल साडा मौजूद हैगा हरजीत सिंह गरेवाल भारतीय जनता पार्टी बुला रहे भी पहुँच चुकी है गरेवाल साहब तुहाडा बहुत स्वागत है गरेवाल साहब पहला सवाल ही तुहानू कर लूँगा गरेवाल साहब केंद्र की एक योजना हैगी है सी आर पी एफ तैनात करनी है इत्थे ते उस योजना तो बिना कि सूबे दीआं जेलां दा सुधार नहीं हो सकता बिल्कुल हो सकता जी एक तो जेलों का स्टाफ जिहड़ा बहुत घट है उन्होंने जेड़े जेड़ा हैगा उन्हां दी भी पूरी ट्रेनिंग नहीं है और मैं ये समझदा कि इहदे च सरकार जिहड़ी इस वेले है उसकी बहुत बड़ी नलायकी है और जेलों के अंदर नशा भी मिलता जेलों के अंदर सब कुछ हुंदा पहला सबका डी जी पी जिहड़े जेलों के रहे शशिकांत जी वो इन्हों बार बार सरकारों कहते रहे कि जेलों की हालत ठीक नहीं है असी भी सारे कहें रहे साडा काम हुंदा अपोजिशन के लोगों का सिस्टम बहुत ईमानदार एक्सैप्ट करते हो अकाली भाजपा सरकार वे भी यहोजे हालात से देखो इन्ने बुरे नहीं जिन्ने अज ने बुरे है वो तो नैचुरली शशिकांत ने जिक्र किया जो गाजियाबाद है नोएडा गए हुए शशिकांत साहब जिन्हें तुम जिक्र कर रहे हो यदा मतलब हालात है जोड़े वो बुरे चलते आ रहे तो बुरे हूँ बद गए लकीर लंबी करती कांग्रेस ने तुम ये कहना चाह रहे हो उन्हों का सुधार बिल्कुल नहीं किया और इन गलतियां की ने कि जी नाभे के अंदर होया वो एक मिनिस्टर जोड़ा है उसने उसकी रिकमेंडेशन भी की पैरोल पैरोल मिनिस्टर ने ਉਹ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਕਾਂਗਰਸ ਦੇ ਮਿਨਿਸਟਰ ਨਹੀਂ ਕੀਤੀ ਸਰ ਦੱਸ ਦੋ ਨਾ ਗਰੇਵਾਲ ਸਾਹਿਬ ਲੋਕ ਤੁਹਾਨੂੰ ਸੁਣਦੇ ਪਏ ਉਹ ਪੁੱਛਦੇ ਪਏ ਮੈਂ ਥੋੜੀ ਪੁੱਛਦਾ ਪਿਆ ਲੋਕ ਪਤਾ ਲੱਗ ਜਾਣਾ ਆਪੇ ਆਪਣੇ ਕਿਹੜਾ ਮਿਨਿਸਟਰ ਮੈਨੂੰ ਨਹੀਂ ਪਤਾ ਦੱਸ ਦੋ ਪਲੀਜ਼ ਜੇਲ੍ਹ ਮੰਤਰੀ ਕੋਈ ਹੋਰ ਮੰਤਰੀ ਆ ਨਹੀਂ ਜੇਲ੍ਹ ਮੰਤਰੀ ਤੋਂ ਬਿਨਾ ਜੇਲ੍ਹ ਮੰਤਰੀ ਬਿਨਾ ਕਿਹੜਾ ਮੰਤਰੀ ਮੇਰੇ ਕੋਲ ਨਾਮ ਨਹੀਂ ਲੈਣਾ ਕਿਸੇ ਦਾ ਨਹੀਂ ਇਲਾਕਾ ਦੱਸਣਾ ਅੱਛਾ ਮੈਂ ਕਿਸੇ ਦਾ ਨਾਮ ਲੈ ਕੇ ਕਿਸੇ ਦੇ ਖਿਲਾਫ ਗੱਲ ਕਰਾਂ ਮੈਨੂੰ ਤਿੰਨ ਚਾਰ ਨਾਮ ਦੱਸੋ ਮੈਂ ਵਿੱਚ ਚੁਣ ਲੈਣਾ ਵੀ ਕਿਹੜਾ ਨਾਮ ਹੋ ਸਕਦਾ ਨਹੀਂ ਕੋਈ ਨਹੀਂ ਤੁਸੀਂ ਨਾ ਚੁਣੋ ਇਹ ਸਾਰੇ ਹੀ ਇਦਾਂ ਦੇ ਆ ਅੱਛਾ ਇਹ ਸਾਰੇ ਹੀ ਇਦਾਂ ਦੇ ਜਿਹੜੇ ਕਾਂਗਰਸ 'ਚ ਬੈਠੇ ਆ ਔਰ ਨਸ਼ੇ ਵੀ ਇਹ ਬਕਵਾਉਂਦੇ ਆ ਕ੍ਰਿਮੀਨਲ ਲੋਕਾਂ ਦੀ ਮਦਦ ਵੀ ਇਹ ਕਰਦੇ ਆ ਗੈਂਗਸਟਰਾਂ ਨੂੰ ਵੀ ਇਹ ਪਾਲਦੇ ਆ ਔਰ ਇਹ ਵਿਵਸਥਾ 'ਚ ਸੁਧਾਰ ਕਰਨ ਦੀ ਜ਼ਰੂਰਤ ਆ ਔਰ ਮੈਂ ਇਹ ਸਮਝਦਾ ਕਿ ਜਿੱਦਾਂ ਜੇਲ੍ਹਾਂ ਦੇ ਅੰਦਰ ਜੋ ਹੋ ਰਿਹਾ ਇਹ ਤਾਂ ਤੁਸੀਂ ਇੱਕ ਅੱਜ ਜੇਲ੍ਹ ਬ੍ਰੇਕ ਦੀ ਗੱਲ ਕਰ ਰਹੇ ਹੋ ਜਾਂ ਬਾਕੀ ਨਾਭਾ ਜੇਲ੍ਹ ਦੇ ਅੰਦਰ ਕਤਲ ਹੋਣ ਦੀ ਗੱਲ ਕਰ ਰਹੇ ਹੋ ਸਾਜ਼ਿਸ਼ ਦੀ ਇਸ ਤੋਂ ਬਿਨਾਂ ਵੀ ਬਹੁਤ ਬੜੀਆਂ ਬੜੀਆਂ ਸਾਜ਼ਿਸ਼ਾਂ ਹੁੰਦੀਆਂ ਜਿਹੜੇ ਬਾਹਰ ਕਤਲ ਹੁੰਦੇ ਆ ਉਹ ਵੀ ਉੱਥੋਂ ਬੈਠ ਕੇ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਨੇ ਗਰੇਵਾਲ ਸਾਹਿਬ ਇਹ ਬਹੁਤ ਵੱਡਾ ਸਵਾਲ ਤੁਸੀਂ ਚੁੱਕਿਆ ਹਾਂਜੀ ਚੁੱਕਿਆ ਬਾਹਰ ਜਿਹੜੇ ਮਰਡਰ ਹੁੰਦੇ ਆ ਉਹ ਜੇਲ੍ਹਾਂ ਦੇ ਵਿੱਚ ਰਣਨੀਤੀ ਬਣਾਈ ਜਾ ਰਹੀ ਹੈ ਬਿਲਕੁਲ ਐਕਸਟੋਰਸ਼ਨ ਹੁੰਦੀ ਆ ਜੇਲ੍ਹਾਂ 'ਚ ਬਿਲਕੁਲ ਪੈਸੇ ਦਿੱਤੇ ਜਾਂਦੇ ਆ ਜੇਲ੍ਹਾਂ 'ਚ ਪਹੁੰਚਾਏ ਜਾਂਦੇ ਆ ਕਿ ਅਸੀਂ ਪਹੁੰਚਾਤੇ ਜੀ ਸਫਾਰੀ ਕਿਲਿੰਗ ਹਾਂਜੀ ਸਭ ਕੁਝ ਹੋ ਰਿਹਾ ਤਾਰਨੀ ਸਾਹਿਬ ਤਾਰਨੀ ਸਾਹਿਬ ਜਿਹੜੇ ਇੱਕ ਨਾਭਾ ਜੇਲ੍ਹ ਵਾਲਾ ਸਵਾਲ ਆ ਗਿਆ ਹੈਗਾ ਵਿੱਚ ਗਰੇਵਾਲ ਸਾਹਿਬ ਨੇ ਚੁੱਕਿਆ ਹੈਗਾ ਤੁਹਾਡੇ ਪਾਰਟੀ ਦੇ ਪ੍ਰਧਾਨ ਨੇ ਕਹਿੰਦੇ ਆ ਕਿ ਸ਼ੇਰ ਦੇ ਮੂੰਹ ਵਿੱਚ ਪਾ ਦਿੱਤਾ ਗਿਆ ਸੀਗਾ ਬਿੱਟੂ ਨੂੰ ਉਹਨਾਂ ਨੂੰ ਤੁਸੀਂ ਸ਼ੇਰ ਮੰਨਦੇ ਹੋ ਜਿਹਨਾਂ ਨੇ ਬਿੱਟੂ ਨੂੰ ਮਾਰਿਆ ਨਹੀਂ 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 ਮੇਰਾ ਖਿਆਲ ਆ ਵੀ ਮੈਂ ਤਾਂ ਇਹ ਵੈਸੇ ਕੁਐਸਚਨ ਸਮਝਿਆ ਵੀ ਨਹੀਂ ਔਰ ਮੈਂ ਇਹਨੂੰ ਬਹੁਤਾ ਇਹਦੇ ਬਾਰੇ ਬਹੁਤਾ ਕਲੀਅਰ ਪਤਾ ਵੀ ਨਹੀਂ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਤੁਹਾਡੇ ਲੀਡਰ ਹਾਂ ਮੈਂ ਚਲੋ ਕਿਤੇ ਰਹਿ ਗਿਆ ਸੁਣਿਆ ਕਰੋ ਤੁਹਾਡੇ ਲੀਡਰਾਂ ਨੂੰ ਜ਼ਰੂਰ ਹਾਂਜੀ ਧੰਨੇ ਸਾਹਿਬ ਰਹਿ ਗਿਆ ਕਿਤੇ ਨਾ ਕਿਤੇ ਦੇਖੋ ਅੱਜ ਜਿਹੜੇ ਹਾਲਾਤਾਂ ਦੀ ਗੱਲ ਕਰਦੇ ਹਾਂ ਆਪਾਂ ਬੜੀ ਸੰਜੀਦਾ ਬਹਿਸ ਕਰੀਏ ਤਾਂ ਮੈਂ ਐਕਸਪੀਰੀਅੰਸ ਤੋਂ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਕਰਦਾ ਹਾਂ ਜਿਵੇਂ ਇਹਨਾਂ ਨੇ ਗੱਲ ਕੀਤੀ ਹੈਗੀ ਹੈ ਮੈਂ ਇਹ ਚੀਜ਼ਾਂ ਨੂੰ ਜਾਣਦਾ ਹੈਗਾ ਕਿ ਕਿਵੇਂ ਜਿਹੜਾ ਹੈਗਾ ਮੇਰੇ ਕੋਲ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਇੱਕ 125 ਦੇ ਕੇਸ ਦੇ ਵਿੱਚ ਇੱਕ ਬੰਦਾ ਅੰਦਰ ਚਲਾ ਗਿਆ ਉਹ ਬੰਦਾ ਅੰਦਰ ਜਾਂਦਾ ਹੀ ਕੁੱਟਿਆ ਮੈਂ ਉਹ ਜਦੋਂ ਮਹੀਨਾ ਕੱਟ ਕੇ ਬਾਹਰ ਆਇਆ ਉਹ ਕਹਿੰਦਾ ਵੀ ਮੇਰੇ ਨਾਲ ਤਾਂ ਐਂ ਹੋਇਆ ਜੀ ਮੈਂ ਕਿਹਾ ਕਿਉਂ ਹੋਇਆ ਫਿਰ ਉਹਨਾਂ ਨੇ ਹੌਲੀ ਹੌਲੀ ਕੱਢਿਆ ਕਿ ਕੁੜੀ ਵਾਲਿਆਂ ਵੱਲੋਂ ਅੰਦਰ ਬੰਦਿਆਂ ਦੇ ਨਾਲ ਗੱਲਬਾਤ ਕਰਕੇ ਉਹ ਅੰਦਰ ਕਟਵਾਇਆ ਗਿਆ ਮਤਲਬ ਇੱਥੇ ਤੱਕ ਦੇ ਹਾਲਾਤ ਹੈ ਇਹ ਤੋਂ ਇਲਾਵਾ ਮੈਂ ਤੁਹਾਨੂੰ ਬਹੁਤ ਸਾਰੀਆਂ ਇਹੀਆਂ ਉਦਾਹਰਨਾਂ ਦੇ ਸਕਦਾ
कि जिस तरह पहला इन्होंने छिब्बर साहब ने भी कहा सी, इन्होंने भी कहा सी कि शरीफ आदमी जे कोई गलती दे नाल जेल दे विच चले गया उहदे लई जेल कटना बहुत औखा काम है। आम बंदा या नशई जेल कट सकदा या बदमाश जेल कट सकदा, नॉर्मल बंदा जेल च रह नहीं सकदा, गरंटी है मेरी। छिब्बर साहब जी सुधार कर क्यों कहने फिर असीं? देखो नौ तो रख्या सीगा भी सुधार कर, लोग जिहड़े बिगड़े हुए आ जां किसे कारण कई हालातों के मजबूरी बस कह लो या जान बुझ के कह लो किवें ना किवें वह कोई क्राइम कर बैठते भी उत्थे जान सुधर के आउण, पर हो क्या रहा जेलां 'च जाके ज़्यादा बिगड़ के आ रहा। तुसीं देखो किन्नियां जिहड़ियां प्लानिंग आ जदों कई बार आपां कोई क्राइम देखते जो सामने आउंदी आ स्थिति कहानी सामने आउंदी आ तां इह दस्सिया जांदा वी जेल 'च बैठ के ना इक रणनीति बनाई जिहड़े जेलां दे विच अलग अलग थावां तों बंदे आए वह कट्ठे होए ਜਦੋਂ ਪਰੋਲ ਤੇ ਜਾਂ ਜਵਾਨ ਤੇ ਬਾਹਰ ਗਏ ਉਹਨਾਂ ਨੇ ਜਾ ਕੇ ਫਿਰ ਉਹ ਜਿਹੜੀ ਘਟਨਾ ਉਹਨੂੰ ਅੰਜਾਮ ਦਿੱਤਾ ਜੀ। ਹੁਣ ਦੇਖੋ ਗਰੇਵਾਲ ਸਾਹਿਬ ਨੇ ਇਹ ਗੱਲ ਜ਼ਰੂਰ ਮੰਨੀ ਆ ਵੀ ਜਿਹੜਾ ਇਹਨਾਂ ਦੇ ਜੇਲ੍ਹਾਂ ਦੇ ਵਿੱਚ ਵੀ ਨਸ਼ੇ ਵਿਕਦੇ ਆ ਸਾਰਾ ਕੁਝ ਹੋ ਰਿਹਾ ਵੀ ਸਾਡੇ ਸਮੇਂ ਵੀ ਜਾਂਦਾ ਸੀਗਾ। ਇਹੀ ਗੱਲ ਜਦੋਂ ਇਹਨਾਂ ਦੀ ਸਰਕਾਰ ਸੀਗੀ ਅਕਾਲੀ ਭਾਜਪਾ ਦੀ ਤਾਂ ਜਿਹੜੇ ਕਾਂਗਰਸ ਦੇ ਆਗੂ ਸੀਗੇ ਜਾਂ ਹੁਣ ਮੰਤਰੀ ਆ ਜਾਂ ਵਿਧਾਇਕ ਆ ਉਦੋਂ ਉਹ ਐਲੀਗੇਸ਼ਨ ਲਾ ਰਹੇ ਤੇ ਵੀ ਜੇਲ੍ਹਾਂ ਦੀ ਬੁਰੇ ਹਾਲਤ ਆ, ਮਤਲਬ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਉਦੋਂ ਅਜਿਹੇ ਜਿਹੜੇ ਦੋਸ਼ ਆ ਇੱਕ ਦੂਜੇ ਪਰ ਲੱਗੀ ਜਾ ਰਿਹਾ। ਪਰ ਸਵਾਲ ਇਹ ਪੈਦਾ ਹੁੰਦਾ ਹੈ ਵੀ ਜਿਹੜੇ ਸਿਆਸੀ ਆਗੂ ਆ ਚਾਹੇ ਜਿਹੜੇ ਅੱਜ ਇੱਥੇ ਬੈਠਣੇ ਅਕਾਲੀ ਭਾਜਪਾ ਸਰਕਾਰ ਦੌਰਾਨ ਰਹੇ ਨੇ ਅੱਜ ਓਪੋਜੀਸ਼ਨ 'ਚ ਨੇ ਜਾਂ ਉਹ, ਇਹਦਾ ਹੱਲ ਕਿਉਂ ਨਹੀਂ ਕੱਢਦੇ ਹੈਗੇ? ਹੱਲ ਕੱਢਣ ਦੀ ਜ਼ਰੂਰਤ ਆ। ਦੇਖੋ ਅੱਜ ਕਿਆ ਹੋਣਾ ਜਿਹੜਾ ਜੇਲ੍ਹ ਦਾ ਸਟਾਫ ਆ ਜੀ ਇਹ ਬਦਲ ਦੇਣਾ ਜਾਂ ਕੁਛ ਮੋਬਾਈਲ ਫੜਿਆ ਜਾਂਦਾ ਜੇਲ੍ਹ ਸੁਪਰਡੈਂਟ ਨੂੰ ਬਦਲ ਦਿੰਦਾ ਜਾਂ ਸਸਪੈਂਡ ਕਰਦੇ ਆ। ਆਪਾਂ ਇੱਕ ਵਾਰੀ ਪਹਿਲਾਂ ਵੀ ਗੱਲ ਕਰਕੇ ਹਟੇ ਆ ਜਦੋਂ ਆਪਾਂ ਮੇਰੇ ਖਿਆਲ ਰੇਪ ਵਾਲੇ ਮਾਮਲੇ 'ਚ ਗੱਲ ਕਰਦੇ ਜਿਹੜੀ ਸਸਪੈਂਸ਼ਨ ਆ ਇਹ ਕੋਈ ਸਜ਼ਾ ਨਹੀਂ। ਜਦੋਂ ਤੱਕ ਤੁਸੀਂ ਸਬਕ ਨਹੀਂ ਸਿਖਾਉਂਦੇ, ਮੈਂ ਨਹੀਂ ਕਹਿੰਦਾ ਵੀ ਸਾਰਿਆਂ ਨੂੰ ਸਬਕ, ਤੁਹਾਨੂੰ ਜਿਹੜੇ ਕੋਈ ਨਾ ਕੋਈ ਕੌਮ ਮਾਰ ਕੇ ਉਹ ਟੰਗਣਾ ਪੈਣਾ ਜਦ ਤੱਕ ਤੁਸੀਂ ਸਬਕ ਨਹੀਂ ਸਿਖਾਉਂਦੇ। ਵੱਡੇ ਜਿਹੜੇ ਅਫਸਰ ਆ ਸਬਕ ਕਿਵੇਂ ਸਿਖਾਇਆ ਜਾਊਗਾ ਉਹਨਾਂ ਨੂੰ? ਅਫਸਰਾਂ ਨੂੰ ਵੱਡੇ ਅਫਸਰਾਂ ਨੂੰ ਸਬਕ ਨਹੀਂ ਸਿਖਾਇਆ ਜਾਂਦਾ, ਉਹਨਾਂ ਨੂੰ ਟਰਮੀਨੇਟ ਕਰੋ, ਉਹਨਾਂ ਨੂੰ ਘਰ ਨੌਕਰੀ ਤੋਂ ਛੱਡ ਕੇ ਘਰ ਭੇਜਿਆ ਜਾਵੇ ਉਹਨਾਂ ਨੂੰ। ਜਦੋਂ ਤੱਕ ਉਹਨਾਂ ਨੂੰ ਘਰ ਨਹੀਂ ਭੇਜਿਆ ਜਾਂਦਾ, ਸਖਤ ਕਾਰਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਕੁਛ ਨਹੀਂ ਹੋਣਾ। ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਰੋਪੜ ਦੇ ਜਿਹੜੇ ਇੱਕ ਮੁਲਾਜ਼ਮ ਸੀਗੇ ਜਿਨ੍ਹਾਂ ਨੂੰ ਹੱਤਿਆ ਦੇ ਮਾਮਲੇ 'ਚ ਅੰਦਰ ਭੇਜਿਆ, ਉਹ ਮੈਡੀਕਲ ਦੇ ਕਲੇਮ ਪਰ ਬਾਹਰ ਆ ਗਏ। ਜਦੋਂ ਜਿਹੜੇ ਵੱਡੇ ਲੋਕ ਆ ਅਸਰ ਰਸੂਖ ਵਾਲੇ ਜੇਲ੍ਹਾਂ ਦੇ ਅੰਦਰ ਬੈਠੇ ਆ ਉਹ ਜੇਲ੍ਹ ਪ੍ਰਸ਼ਾਸਨ ਨਾਲ ਮਿਲੀ ਭੁਗਤ ਕਰਦੇ ਆ, ਬਾਹਰ 15-15 ਦਿਨ 20-20 ਦਿਨ ਹਸਪਤਾਲਾਂ 'ਚ ਡਾਕਟਰਾਂ ਕੋਲ ਪਏ ਰਹਿੰਦੇ ਆ, ਜਿਹੜੇ ਆਮ ਲੋਕ ਆ ਉਹਨਾਂ ਨੂੰ ਕਿਉਂ ਨਹੀਂ ਪਰੋਲ ਮਿਲਦੀ ਜਾਂ ਉਹ ਕਿਉਂ ਨਹੀਂ ਬਾਹਰ ਆਉਂਦੇ? ਇੱਦਾਂ ਹੀ ਹੋਰ ਕਿੰਨੇ ਪੁਲਿਸ ਅਫਸਰ ਆ, ਕਿੰਨੇ ਲੋਕ ਆ ਜਿਹੜੇ ਬਾਹਰ ਘੁੰਮ ਰਹੇ ਆ ਕਾਗਜ਼ਾਂ ਦੇ ਵਿੱਚੋਂ ਜੇਲ੍ਹਾਂ 'ਚ ਉਹ ਬਾਹਰ ਘੁੰਮ ਰਹੇ ਆ। ਇਸ ਕਰਕੇ ਆ ਤੁਸੀਂ ਚਾਰ ਜਿਹੜੇ ਕੈਦੀ ਪੁਲਿਸ ਮੁਲਾਜ਼ਮ ਸੀਗੇ 2-2.5 ਸਾਲ ਵੀ ਉਹਨਾਂ ਨੇ ਜੇਲ੍ਹ ਨਹੀਂ ਕੱਟੀ ਹੈਗੀ ਜੀ, ਉਹਨਾਂ ਨੂੰ ਰਿਹਾਈ ਦੇ ਦਿੱਤੀ। ਜਿਹੜੇ 25-25-30-30 ਸਾਲ ਤੋਂ ਅੰਦਰ ਬੈਠੇ ਨੇ ਉਹਨਾਂ ਨੂੰ ਰਿਹਾਈ ਕੌਣ ਸੋਚੂਗਾ? ਇਸ ਕਰਕੇ ਜਿਵੇਂ ਧਾਰਨੀ ਸਾਹਿਬ ਜਾਂ ਪ੍ਰੋਫੈਸਰ ਸਾਹਿਬ ਉਹਨਾਂ ਨੇ ਕਿਹਾ ਵੀ ਸਾਰਾ ਜਿਹੜਾ ਸਿਸਟਮ ਆ ਇਹ ਥੱਲੇ ਤੋਂ ਲੈ ਕੇ ਸਭ ਸਿਸਟਮ ਦੇ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਆ ਤਾਂ ਇਸ ਸਮੱਸਿਆ ਦਾ ਜਿਹੜਾ ਹੱਲ ਹੋਣਾ। ਠੀਕ ਹੈ, ਹਾਂਜੀ ਗਰਵਾ ਸਾਹਿਬ। ਇੱਦਾਂ ਮੈਨੂੰ ਜੇ ਤੁਸੀਂ ਕਦੇ ਫੇਰ ਮੌਕਾ ਦਿਓ ਤਾਂ ਮੈਂ ਤੁਹਾਡੇ ਸਾਹਮਣੇ ਪ੍ਰਮਾਣ ਵੀ ਪੇਸ਼ ਕਰ ਸਕਦਾ ਲਿਆ ਕੇ ਜੇਲ੍ਹਾਂ ਦੇ ਅੰਦਰ ਕਿਸ ਤਰ੍ਹਾਂ ਕੰਮ ਚੱਲਦਾ। ਮੈਨੂੰ ਅੱਜ ਹੀ ਜਦੋਂ ਉੱਥੇ ਗੱਲ ਚੱਲ ਰਹੀ ਸੀ, ਪਿਲਖਣੀ ਪਿੰਡ ਆ ਮੇਰੀ ਅਸੈਂਬਲੀ 'ਚ ਪੈਂਦਾ ਰਾਜਪੁਰਾ 'ਚ, ਉੱਥੋਂ ਦੇ ਉਹਨਾਂ ਨੇ ਕਿਹਾ ਸਾਡਾ ਬੇਟਾ ਨਸ਼ਾ ਕਰਦਾ ਸੀ ਅਤੇ ਉਹ ਜੇਲ੍ਹ ਦੇ ਅੰਦਰ ਚਲਾ ਗਿਆ, ਲੁਧਿਆਣਾ ਜੇਲ੍ਹ ਦੇ ਅੰਦਰ ਉਹਦਾ ਫੋਨ ਆਇਆ ਸਾਨੂੰ ਕਿ ਵੀ ਮੈਂ ਨਸ਼ੇ ਤੋਂ ਬਿਨਾਂ ਮਰ ਜੂੰਗਾ। ਅਸੀਂ ਕਿਹਾ ਬੱਚਾ ਬਚ ਜੇ ਤਾਂ ਅਸੀਂ ਕਿਹਾ ਵੀ ਕੀ ਕਰੀਏ, 2000 ਰੁਪਏ ਇੱਕ ਅਕਾਊਂਟ ਨੰਬਰ ਦਿੱਤਾ ਉਹਦੇ 'ਚ ਪਾਇਆ ਗਿਆ ਅਤੇ ਉਸੇ ਵੇਲੇ ਅੱਧੇ ਘੰਟੇ 'ਚ ਉਹਨੂੰ ਨਸ਼ਾ ਸਪਲਾਈ ਹੋਣਾ ਸ਼ੁਰੂ ਹੋ ਗਿਆ ਜੇਲ੍ਹ ਦੇ ਅੰਦਰ। ਜੇ ਕਹੋ ਤਾਂ ਮੈਂ ਇੱਥੇ ਪੇਸ਼ ਕਰੂੰਗਾ ਲਿਆ ਕੇ। ਗਰੇਵਾਲ ਸਾਹਿਬ ਹਾਂਜੀ, ਫੋਨ ਹੋਇਆ, ਹਾਂਜੀ, ਮਤਲਬ ਪਹਿਲਾਂ ਫੋਨ ਕਿੱਥੋਂ ਆਇਆ? ਫੋਨ ਜੇਲ੍ਹ 'ਚੋਂ ਆਇਆ। ਫੋਨ ਜੇਲ੍ਹ 'ਚੋਂ ਆਇਆ, ਫਿਰ ਸਵਾਲ ਇਹ ਆ ਤੁਸੀਂ ਕਹਿੰਦੇ 2000 ਰੁਪਇਆ ਟ੍ਰਾਂਸਫਰ ਹੋਇਆ, ਹਾਂ, ਨਸ਼ਾ ਮਿਲਣ ਲੱਗ ਪਿਆ, ਇਹਦਾ ਮਤਲਬ ਸਾਰਾ ਮਿਲੀ ਭੁਗਤ ਨਾਲ ਹੋ? ਮੈਂ ਇੱਥੇ ਲਿਆ ਕੇ ਪੇਸ਼ ਕਰ ਸਕਦਾ ਲੋਕਾਂ ਨੂੰ, ਔਰ ਇਸ ਤਰ੍ਹਾਂ ਦੇ ਹੋਰ ਬਹੁਤ ਕੰਮ ਹੁੰਦੇ ਆ। ਮਿਨਿਸਟਰਾਂ ਤੱਕ ਪੈਸਾ ਜਾਂਦਾ, ਜਿਹੜੀ ਸਪਲਾਈ, ਇੱਕ ਮਿੰਟ ਮੈਨੂੰ ਦੱਸ ਲੈਣ ਦਿਓ, ਜਿਹੜੀ ਸਪਲਾਈ ਜੇਲ੍ਹਾਂ ਨੂੰ ਜਾਂਦੀ ਆ ਖਾਣ ਖੁਰਾਕ ਦੀ, ਮੈਡੀਸਨ ਦੀ, ਉਹ ਸਪਲਾਈ ਜਾਂਦੀ ਨਹੀਂ ਹੈ, ਅੱਧੀ ਸਪਲਾਈ ਲੈਂਦੇ ਨਹੀਂ ਹੈ, ਠੱਪੇ ਮਾਰ ਕੇ ਉਹ ਪੈਸੇ ਖਾਧੇ ਜਾਂਦੇ ਆ। ਇੰਨੀ ਜ਼ਿਆਦਾ ਕਰਪਸ਼ਨ ਹੋ ਰਹੀ ਆ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ। ਇਸ ਕਰਕੇ ਜੇਲ੍ਹ ਮੰਤਰੀ ਨੂੰ ਸਭ ਤੋਂ ਪਹਿਲਾਂ ਰਿਜ਼ਾਈਨ ਕਰਨਾ ਚਾਹੀਦਾ, ਇਹਦੇ 'ਤੇ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ। ਇਹ ਬਹੁਤ ਬੜੀਆਂ ਬੜੀਆਂ ਗੱਲਾਂ ਮਾਰਦੇ ਨੇ ਜੇਲ੍ਹ ਮੰਤਰੀ। ਅਸਤੀਫੇ ਨਾਲ ਮਸਲੇ ਦਾ ਹੱਲ ਹੈ? ਨਹੀਂ ਨਹੀਂ, ਹੱਲ ਤਾਂ ਨਹੀਂ ਹੈ, ਪਰ ਜਿਹੜਾ ਇਹ ਕਹਿੰਦੇ ਸੀ ਕਾਂ ਮਾਰ ਕੇ ਟੰਗਣਾ, ਤਾਂ ਕਾਂ ਪਹਿਲਾਂ ਉਹ ਮਾਰੋ, ਅਸਤੀਫਾ ਲੈ ਕੇ ਫਿਰ ਹੀ ਮਸਲੇ ਦਾ ਹੱਲ ਨਿਕਲ ਸਕਦਾ। ਏਡੀਜੀਪੀ ਨੂੰ ਟੰਗੋ, ਜੇਲ੍ਹ ਮੰਤਰੀ ਨੂੰ ਟੰਗੋ, ਇਸ ਤੋਂ ਬਿਨਾਂ ਮਸਲੇ ਹੱਲ ਨਹੀਂ ਹੈਗਾ। ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੀਆਂ ਜੇਲ੍ਹਾਂ ਆ ਉਹ ਸੁਧਾਰ ਘਰ ਦੀ ਜਗ੍ਹਾ ਵਿਗਾੜ ਘਰ, ਵਿਗਾੜ ਘਰ ਵੀ ਬਹੁਤ ਛੋਟਾ ਸ਼ਬਦ ਆ, ਜਾਣੀ ਇੱਕ ਕ੍ਰਾਈਮ ਦੇ ਵੱਡੇ ਸੈਂਟਰ ਬਣ ਚੁੱਕੀਆਂ। ਯੂਨੀਵਰਸਿਟੀ, ਹਾਂ, ਯੂਨੀਵਰਸਿਟੀ ਆਫ ਕ੍ਰਾਈਮ,
चलो यूनिवर्सिटी कानू कहना यूनिवर्सिटी कानू बदनाम करना उत्थे अजे भी कोई उम्मीद माड़ी मोटी हैगी है पर जिहड़े क्राइम दे वो अड्डे बन चुके आ और उत्थे मैनू जो खबर मिलदियां है कि यही पुलिस यही जेल का अमला फैला जिहड़े पुलिस सैंपल उंपल इधर उधरों फड़दे आ उत्थे वो बहुत कई वड्डी जानी मल्टीप्लाई करके उसकी कीमत नूं अंदर जांदा माल सारा और उत्थे जिहड़े सैंपल है वो बदले जांदे होर कर जांदे आ आपां कोई इनक्वायरी अफसर नहीं लगे पर इस सारी गल्लां तों एक गल बड़ी साफ आ कि जे जगह जगह गैंग्स घूम रहे आ जगह जगह क्रिमिनल सेंटर पैदा हो गए जेलों के अंदर सब कुछ वो कुछ चल रहा जो बाहर भी नहीं सोसाइटी तुहानूं नंगी अख नाल छेती छेती मिलता देखण नूं तां राजनीतिक लोगों नूं राजनीतिक लोग कहना असीं भुल जाइए उन्हां नूं ऑर्गेनाइज क्रिमिनल गैंग्स कहना चाहिए मैं बड़ा इस गल नूं इस करके कह रहा क्योंकि सरदार तो यह बैठे आ जे तुसी उन्हां दियां सारियां दियां साडे जिहड़े राजनीतिक लीडर आ तुसी पिछले 25-30-40 साल की इनक्वायरी कर लो कोई वड्डी गल नहीं है ज़्यादा नहीं करने एक एक पार्टी दे 10-10 कर लो ज़्यादा लंबा चौड़ा नहीं है उन्हां दी कित्थों ते किन्नी प्रॉपर्टी आई कित्थे उन्हां दे बच्चे पढ़ते कित्थे वो आप रहिंदे आ कित्थे वो अपने इलाज कराउंदे आ की सारा कुछ कर रहे कित्थों सारे खर्चे आउंदे किन्ने किन्ने स्टेट दे एक्सचेकर ते वो भारू पैंदे आ और उन्हां दियां असल च कंट्रीब्यूशन पंजाब दी जिहड़े सूबे नूं इत्थों दे लोकां नूं इत्थों दी अर्थव्यवस्था नूं इत्थों दे समाज नूं की है ये सारा एक बारी जे तुसीं कर लो तुहानूं समझ पै जूगी कि जे बाकी सब कुछ हो रहा ये उन्हां दी छत्रछाया च उन्हां दी अगवाई च उन्हां दी सहमति नाल सारा कुछ हो रहा चोर ना फड़ो चोर दी मां नूं फड़ो पर साडे कोल अजे कोई विकल्प नहीं नज़र आ रहा जय सिंह छिबड़ जी बार बार उही लोग उन्हां कोल ही पैसा जमा हो गया उही लोग बार बार अगे आउंदे आ उन्हां च कुछ लोग शरीफ भी होणगे पर वो शरीफ जिहड़े बिल्कुल नुकरे लगे आ जां ते उन्हां नूं टिकट ही नहीं मिलदी जे टिकट मिल जाए तो उन्हां नूं कोई सुणदा नहीं बाद ठीक है एक होर छोटा ब्रेक लवांगे ब्रेक तों वापस आवांगे सवाल बड़े संजीदा उठ गए है कि आ सवाल सियासी सिस्टम दे उठे है कि आ उस दे नाल जेल प्रबंधन दे सवाल है कि आ इन्हां सवालां दे विचाले जिहड़ा सवाल आया है कि इन्हां जायदादां दी जांच होणी चाहीदी है कि इन्हां ने संपत्ति किन्नी बना ली जायदाद किन्नी बना ली है कि जदों इहो जी जांच होगी तां फिर जीरो ते जाणा पवेगा जीरो ते जावांगे नहीं तो फिर जांच होवेगी नहीं तो मसला दा हल निकलेगा नहीं असी वैसा करी जावांगे जेल च जंग क्यों हो रही है लाइव क्यों हो रही है असी भी लाइव ही हैं पर जो सवाल लाइव होण ते उठदा हैगा फिर सवाल ये चुकना लाजमी हैगा कि उन्हां नूं मोबाइल कौन दे रहा इंटरनेट कौन दे रहा हैगा देश दे विच डाटा मिल रहा आटा नहीं मिल रहा ब्रेक तो वापस आ रहे हैं वड्डा सवाल असी ये पूछ रहे हैं पंजाब दीआं जेलां दे सुधार लई केंद्र दा दखल किन्ना जरूरी हैगा छिबड़ साहब सवाल ये हैगा कि जेलां नूं सुधार कर असी कहिंदे आ सुधार घर की थां इं लगता पाया कि आराम घर बन गया क्यों लगता पाया के पी जी पहला मैं प्रोफेसर साहब होरों ने गल की सी भी जिहड़े पार्टियां दे नुमाइंदे आ उन्हां दे 10-20 साल की जांच करवानी चाहिए प्रॉपर्टी पर करवाऊंगा कौन थोड़े याद होना जो हुण पिछला विधानसभा का सैशन लंघिया जदों फतेहगढ़ साहब के विधायक नागरा तो एन के शर्मा के एड्डी तिखी झड़प हुई सी उन्हां दी जिहड़ी मामला इत्थे तक वध गया प्रॉपर्टी तक निजता तक चले गया तो उदों इन्हां दोवें आगुआ ने मतलब बार बार नागरा ने गल कही सी भी पिछले 10 सालों की जांच प्रॉपर्टी की जांच करो जाए मेरी तो एन के शर्मा की सदन ने मता भी पास कर दिता पर उहदे च क्या होया जदों सदन मता पास करदा है उहदे पर असैंबली ने मता पास किया भी हाँ जांच होनी चाहिए आ पर लास्ट मूवमेंट पर आके स्पीकर वालों ये रद्द कर दिया गया कि दोवें विधायकों की निजता का मसला इस करके जांच नहीं करवाई जा सकती क्यों नहीं जांच करवाई जा सकती जिहड़े विधायकों ने संपत्ति बनाई आ प्रॉपर्टी बनाई आ लोगों को पता लगना चाहिए सीगा भी ये पैसा आया कित्थे दा किहड़े-किहड़े लीडरां दी उन्हां नूं मतलब छत्र छाया सीगी ये होनी चाहिए सीगी पर हुण तुसीं कहते सुधार घर दे विचों बिगाड़ घर बन गए बिल्कुल बन गए क्योंकि हर जिहड़े आपां इक दूजे नूं एलीगेशन लगाई जांदे आ पार्टियां दे आगू भी ओह मंत्री ने कीता जां उहनां दी सरकार च होया हो रिहा इह पिछले लंबे समें तों चल रिहा है देखो जिवें तुसीं गल दसी आ भी आटा मिलदा नहीं डाटा उत्थे मिल रिहा है जां गरेवाल साहब भी कह रहा भी 1,000 रुपये 2,000 विच सब कुछ हो रिहा इह किसे नूं नहीं लुकिया सब नूं पता भी क्या क्या हो रिहा गल सधारण दी आ अज जेलां दे विच तुसीं दसो इहनां दी पिछले 5 साल सरकार केंद्र दे विच भी रही ते 10 साल लगातार अकाली भाजपा सरकार इत्थे रही दसो भी 4G 5G ਜਿਹੜੇ ਜੈਮਰ ਉੱਥੇ ਲਾਉਣੇ ਸੀਗੇ ਫਿਰ ਉਹ ਰੋਕਣ ਵਾਸਤੇ ਸਿਸਟਮ ਰੋਕਣ ਵਾਸਤੇ ਉਹ ਕੀ ਹੋਇਆ 3G ਜੈਮਰ ਆ ਜਿਹੜੇ ਉਹ ਸਾਡੀ ਸਰਕਾਰ ਗਈ ਨੂੰ 2.5 ਸਾਲ ਹੋ ਗਏ ਜੇ ਸਾਨੂੰ ਮੈਂ 20 ਸਾਲ ਪਿਛਲੀ ਗੱਲ ਕਰ ਦਿੰਦਾ ਸਰ ਮੈਂ ਕਾਂਗਰਸ ਦੀ 50 ਸਾਲ ਦੀ ਕਾਂਗਰਸ ਦੀ ਕਰੋ 50 ਸਾਲ ਦੀ ਕਰਦਾ ਜੀ 50 ਸਾਲ ਦੇ ਵਿੱਚ ਕਾਂਗਰਸ ਨੇ ਕੁਝ ਨਹੀਂ ਕੀਤਾ ਪਰ ਜਨਾਬ 10 ਸਾਲ ਤੁਹਾਨੂੰ ਲਗਾਤਾਰ ਮਿਲੇ ਹੁਣ ਵੀ ਮਿਲੇ ਤਾਂ ਸਾਨੂੰ ਲੋਕਾਂ ਨੇ ਹਟਾਇਆ ਨਾ
ਜਿਹੜਾ ਇੱਥੇ ਲੀਡਰ ਜਾਂ ਜਿਹੜਾ ਪੱਤਰਕਾਰ ਆ ਕੇ ਬੋਲੇ ਅਕਾਲੀ ਭਾਜਪਾ ਸਰਕਾਰ ਦੀ ਕੋਈ ਕਮੀ ਹੈ, ਸਾਡੇ ਤੇ ਮੁਕੱਦਮੇ ਦਰਜ ਹੁਣ ਤੱਕ ਕਿਉਂ ਨਹੀਂ ਕੀਤੇ? 2.5 ਸਾਲ ਹੋ ਗਏ ਇਸ ਸਰਕਾਰ ਨੂੰ, ਜੇ ਸਾਡੇ 'ਚ ਕੋਈ ਕਮੀ ਸੀ ਤੇ ਜੇ ਕਮੀ ਹੁੰਦੀ ਸਾਨੂੰ ਕੋਈ ਨਾ ਛੱਡਦਾ। ਇਸ ਕਰਕੇ ਬੋਲਣ ਤੋਂ ਪਹਿਲਾਂ ਸੋਚਣ ਕੇਵਲ ਸਰਕਾਰ ਬਣ ਕੇ ਆਈ, ਕਾਂਗਰਸ ਨੇ ਸਰਕਾਰ ਬਣਾਈ, ਉਹਨਾਂ ਦੇ 4 ਵੱਡੇ ਏਜੰਡੇ ਸੀਗੇ, ਕੇਵਲ ਮਾਫੀਆ ਦੀ ਉਹਨਾਂ ਨੇ ਗੱਲ ਕੀਤੀ, ਟਰਾਂਸਪੋਰਟ ਮਾਫੀਆ ਉਹੀ ਚੱਲ ਰਿਹਾ, ਹੁਣ ਮਹਿਲ ਚ ਪੈਸੇ ਜਾ ਰਹੇ ਆ, 35 ਲੱਖ ਰੁਪਿਆ ਮਹੀਨਾ ਜਾ ਰਿਹਾ ਜੀ। ਪਰ ਕੌਣ ਉਹੀ ਕਿਹਨੂੰ ਲਿਖਦੇ ਅਖਬਾਰਾਂ ਚ ਲਿਖ ਰਹੇ ਅਖਬਾਰ ਵਾਲਿਆਂ ਨੂੰ ਕੀ ਕਰ ਰਹੀ? ਹੁਣ ਗੱਲ ਤਾਂ ਇਹੀ ਜਿਹੜੀ ਮਿਲ ਕੇ ਗੇਮ ਖੇਡੀ ਜਾ ਰਹੀ ਹੈ ਜੀ, ਇਹੀ ਤਾਂ ਪੰਗਾ ਹੋ ਰਿਹਾ। ਮੈਂ 20 ਸਾਲ ਤੋਂ ਸੱਤਾ ਚੱਲਦਾ ਵੀ ਅਸੈਂਬਲੀ ਚ ਬੰਦ ਕਰਾਇਆ, ਠੋਕ ਕੇ ਸਟਿੰਗ ਕਰਵਾ ਕੇ ਜਿਹੜਾ ਮਿਸਟਰ ਸਿੱਬਲ ਨੇ ਸਵਾਲ ਚੁੱਕਿਆ ਹੈਗਾ, ਸਵਾਲ ਇਹ ਚੁੱਕਿਆ ਹੈਗਾ, ਤੁਸੀਂ ਸਾਰੇ ਸਿਆਸਤਦਾਨ ਰਲ ਕੇ ਜੇ ਸਾਰੇ ਉਹ ਜਿਹੜੇ ਸਰਕਾਰੀ ਮੁਲਾਜ਼ਮ ਹੈਗੇ, ਸਰਕਾਰੀ ਅਧਿਕਾਰੀ ਹੈਗੇ ਆ, ਉਹਨਾਂ ਦੀ ਪ੍ਰੋਪਰਟੀ ਜਾਂਚ ਕਰਵਾ ਲਓ, ਆਪਦੀ ਵੀ ਜਾਂਚ ਕਰਵਾ ਲਓ, ਸਾਰਾ ਦੁੱਧ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਤੁਸੀਂ ਆਪ ਹੀ ਸਵਾਲ ਚੁੱਕੋ। ਮੇਰੀ ਗੱਲ ਸੁਣ ਲਓ ਮਛਲੀ ਕਦੇ ਵੀ ਪੂਛ ਵਾਲੀ ਸਾਈਡ ਤੋਂ ਨਹੀਂ ਖਰਾਬ ਹੁੰਦੀ, ਮੂੰਹ ਤੋਂ ਖਰਾਬ ਹੁੰਦੀ ਹੈ, ਉੱਪਰੋਂ ਖਰਾਬ ਹੁੰਦੀ ਹੈ। ਇਹ ਖਰਾਬੀ ਪੰਜਾਬ ਦੇ ਅੰਦਰ ਉੱਪਰੋਂ ਆ, ਨੀਚਿਓਂ ਕੋਈ ਖਰਾਬੀ ਨਹੀਂ ਹੈ, ਨੀਚਿਓਂ ਤਾਂ ਸਭ ਠੀਕ ਹੋ ਜਾਊਗਾ ਉਸ ਵੇਲੇ ਜਦੋਂ ਉੱਪਰੋਂ ਠੀਕ ਹੋਊਗੀ। ਔਰ ਇਹ ਜਿਹੜਾ ਮੈਂ ਤੁਹਾਨੂੰ ਕਹਿੰਦਾ ਪਹਿਲਾਂ ਵੈਸੇ ਕਹਿ ਕੇ ਹਟਿਆ ਕਿ ਤੁਸੀਂ 1000 ਰੁਪਇਆ ਕੱਢੋ, 1 ਘੰਟੇ ਲਈ ਜਾ ਕੇ ਖੁੱਲ੍ਹੇ 'ਚ ਮਿਲ ਸਕਦੇ ਹੋ ਕਿਸੇ ਵੀ ਕੈਦੀ ਨੂੰ, ਜਾ ਕੇ ਸ਼ਰਾਬ ਪੀ ਕੇ ਉਹਦੇ ਨਾਲ ਆ ਜਾਓ ਜੇਲ੍ਹਾਂ 'ਚ। ਉਹ ਜਿਹੜੇ ਮੰਤਰੀ ਜੀ ਬੋਲਦੇ ਨੇ ਉਹ ਮੰਤਰੀ ਜੀ ਦਾ ਸਿੱਧਾ ਦੋਸ਼ ਆ, ਔਰ ਉਹਦੇ 'ਚ ਚੀਫ ਮਿਨਿਸਟਰ ਸਾਹਿਬ ਨੂੰ ਉੱਤੇ ਐਕਸ਼ਨ ਲੈਣਾ ਚਾਹੀਦਾ। ਕਿਉਂ ਨਹੀਂ ਇਹ ਹੁਣ ਤੱਕ ਆਪਦਾ ਸੁਧਾਰ ਕੀਤਾ? ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਸਾਰੇ। ਠੀਕ ਹੈ, ਮੰਤਰੀ ਦੇ ਸਵਾਲ ਹੈਗੇ, ਮੰਨ ਲਈ ਗੱਲ ਗਰੇਵਾਲ ਸਾਹਿਬ, ਮੰਤਰੀ ਦੇ ਸਵਾਲ ਇਸ ਕਰਕੇ ਹੈ ਕਿ ਅਕਾਲੀ ਬੀਜੇਪੀ ਦੇ ਖਿਲਾਫ ਜ਼ਿਆਦਾ ਮੁਖਰ ਹੋ ਕੇ ਬੋਲਦੇ ਰਹੇ? ਨਹੀਂ ਇਸ ਕਰਕੇ ਸਵਾਲ? ਨਾ ਸਦਨ ਵਿੱਚ ਸਭ ਤੋਂ ਜ਼ਿਆਦਾ ਸਵਾਲ ਦੇ ਸ਼ੀਸ਼ੇ ਦੇ ਹੁੰਦੇ ਆ, ਦੂਜੇ ਤੇ ਪੱਥਰ ਨਹੀਂ ਮਾਰਦੇ। ਉਹ ਜਿਹੜੇ ਖੁਦ ਕਰਪਸ਼ਨ ਕਰਦੇ ਆ ਉਹਨੂੰ ਸਾਡੇ ਵੱਲ ਉਂਗਲੀ ਨਾ ਕਰਨ, ਸਾਡੇ ਤੇ ਮੁਕੱਦਮਾ ਦਰਜ ਕਰਨ, ਉਹ ਸੱਤਾ 'ਚ ਨੇ ਜੇ ਅਸੀਂ ਕੋਈ ਜੇਲ੍ਹ ਮੰਤਰੀ ਕਰਪਟ ਲੱਗਦੇ ਆ? ਹਾਂਜੀ, ਜੇਲ੍ਹ ਮੰਤਰੀ ਕਰਪਟ ਲੱਗਦੇ? ਬਿਲਕੁਲ, ਕਰਪਸ਼ਨ ਤੋਂ ਬਿਨਾਂ ਇਹ ਹੋ ਹੀ ਨਹੀਂ ਸਕਦਾ ਜੇਲ੍ਹਾਂ 'ਚ। ਜੇਲ੍ਹ ਮੰਤਰੀ ਜੇ ਕਰਪਟ ਲੱਗਦੇ ਹੈਗੇ ਆ, ਤੁਸੀਂ ਉਹਨਾਂ ਤੇ ਮੁਕੱਦਮਾ ਪਾਓ, ਦੇਖੋ ਜਾਂਚ ਕਰਵਾਓ। ਦੇਖੋ ਕੇਪੀ ਜੀ, ਜਨਤਾ ਕਾ ਪਾਊਗੀ? ਸਭ ਤੋਂ ਪਹਿਲੀ ਗੱਲ ਤੁਹਾਡੇ ਮੀਡੀਆ ਨੇ ਸਾਹਮਣੇ ਲਿਆਂਦੀ ਕਿ ਜੇਲ੍ਹ ਮੰਤਰੀ ਨੂੰ, ਜੇਲ੍ਹ ਮੰਤਰੀ ਬਣਦੀ ਸਾਰ ਜੇਲ੍ਹ ਦੇ ਵਿੱਚੋਂ ਫੋਨ ਆਇਆ ਕਿ ਤੁਹਾਨੂੰ ਬਹੁਤ ਬਹੁਤ ਵਧਾਈ ਜੀ, ਤੁਸੀਂ ਸਾਡੇ ਜੇਲ੍ਹ ਦੇ ਮੰਤਰੀ ਬਣ ਗਏ। ਇੱਕ ਕੁਐਸਚਨ। ਦੂਜਾ ਕੁਐਸਚਨ, ਤੁਸੀਂ ਇਹਨਾਂ ਨੇ ਆਪਣੇ ਇੱਕ ਕਿਸੇ ਬੁਲਾਰੇ ਨੇ ਕਿਹਾ ਔਰਗੇਨਾਈਜ਼ਡ ਗੈਂਗ ਵਾਲੀ ਗੱਲ, ਮੈਂ ਇਸ ਗੱਲ 'ਤੇ ਜਾਂਦਾ ਨਹੀਂ ਹੈਗਾ। ਸਵਾਲ ਇਹ ਹੈਗਾ ਕਿ ਕੋਈ ਵਕਤ ਦਾ ਮਾਰਿਆ ਜਾਂ ਕਿਸ ਰੀਜ਼ਨ ਦਾ ਮਾਰਿਆ? ਕੋਈ ਉਹਨਾਂ ਨੇ ਇਸ ਲਹਿਜੇ ਨਾਲ ਨਹੀਂ ਕਿਹਾ ਸੀ, ਉਹਨਾਂ ਨੇ ਔਰਗੇਨਾਈਜ਼ਡ ਕ੍ਰਿਮੀਨਲ ਗੈਂਗ ਕਿਹਾ ਸੀਗਾ। ਉਹਨਾਂ ਨੇ ਇਸ ਕਰਕੇ ਕਿਹਾ ਸੀਗਾ ਵੀ ਨੈਕਸਸ ਆਪਸ ਵਿੱਚ, ਨੈਕਸਸ, ਮੈਂ ਉਹੀ ਗੱਲ ਕਰਨ ਲੱਗਿਆ ਨਾ, ਮੈਨੂੰ ਗਲਤ ਕਰਨ ਦਿਓ। ਸਵਾਲ ਇਹ ਹੈਗਾ ਕਿ ਜਿਹੜੇ ਔਰਗੇਨਾਈਜ਼ਰ ਹੈਗੇ ਆ, ਜਿਨ੍ਹਾਂ ਨੇ ਜੇਲ੍ਹ ਦੀ ਸੁਰੱਖਿਆ ਕਰਨੀ ਹੈਗੀ ਆ ਜਾਂ ਸਾਰਾ ਕੁਛ ਕਰਨਾ, ਅੱਜ ਕੁਐਸਚਨ ਕਿੰਨੇ ਉੱਠੇ ਆ? ਕੁਐਸਚਨ ਇੱਕ ਤਾਂ ਇਹ ਉੱਠਿਆ ਕਿ ਜੇਲ੍ਹ ਦੇ ਵਿੱਚ 1000 ਬੰਦੇ ਪਿੱਛੇ 2 ਤੋਂ ਲੈ ਕੇ 5 ਮੁਲਾਜ਼ਮ ਹੈ, ਦੱਸੋ ਉਹ ਜਿਹੜੇ ਮੁਲਾਜ਼ਮ ਹੈਗੇ ਆ ਉਹ ਕਿਸ ਤਰ੍ਹਾਂ, ਉਹਨਾਂ ਨੂੰ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਮੁੰਡੇ? ਔਰ ਦੂਜੀ ਗੱਲ, ਜੇਲ੍ਹਾਂ ਦੇ ਵਿੱਚ ਇੱਕ ਉਹ ਜਿਮ ਖੋਲ੍ਹਤੇ, ਹਰੇਕ ਬੰਦਾ ਪਾਵਰਫੁੱਲ ਹੋਇਆ ਫਿਰਦਾ। ਤੀਜੀ ਗੱਲ ਜਿਹੜੀ ਕਰਪਸ਼ਨ ਦੀ ਗੱਲ, ਵਾਜਬ ਨਹੀਂ ਹੈਗਾ ਇਹ, ਵਾਜਬ ਨਹੀਂ ਉਹਨਾਂ ਨੂੰ, ਨਹੀਂ ਧਾਰੀ ਸਾਹਿਬ ਉਹਨਾਂ ਨੂੰ ਵੀ ਉਹਨਾਂ ਹੀ ਹੱਕ ਹੈਗਾ ਸਾਰੀ ਇੰਜ ਕਰਨ ਦਾ, ਹੈਗਾ ਹਰ ਹੱਕ ਹੈਗਾ, ਤੁਸੀਂ ਉਹਨਾਂ ਦੇ ਹੱਕ ਥੋੜੀ ਖੋ ਸਕਦੇ ਹੋ, ਸਾਰਿਆਂ ਨੂੰ ਇੱਕੋ ਰਸੇ ਨਾਲ ਨਾ ਬੰਨੋ। ਦੇਖੋ ਜੇ ਸਾਰੀ ਸਿਆਸਤ ਨੂੰ ਇੱਕੋ ਰਸੇ ਬੰਨਦੇ ਵੇ ਤੁਹਾਨੂੰ ਗੁੱਸਾ ਲੱਗਦਾ? ਚੰਗੇ ਪਾਸੇ ਜਾਣ ਵਾਸਤੇ ਕਰਨਾ ਚਾਹੀਦਾ ਹੈ ਸਾਰਾ ਕੁਝ, ਨਾ ਕਿ ਬਾਹਰ ਦੀਆਂ ਫਰੌਤੀਆਂ ਜਿਹੜੀਆਂ ਹੈਗੀਆਂ, ਜਿਹੜੇ ਪੋਲੀਟੀਕਲ ਲੋਕ ਹੈਗੇ ਇਹੀ ਬੈਠੇ ਜਿਹੜੇ ਅੰਦਰ ਸਾਰਾ ਕੁਝ ਇਹ ਕਰਵਾ ਰਹੇ ਹੈਗੇ। ਤੀਜੀ ਗੱਲ, ਜਿਹੜਾ ਅੱਜ ਸਭ ਤੋਂ ਵੱਡਾ ਗਲਤ ਕੰਮ ਹੋਇਆ ਉਹ ਇਹ ਹੋਇਆ ਕਿ ਜੇਲ੍ਹ ਦੇ ਜਿਹੜੀ ਸੁਰੱਖਿਆ ਲਈ CRPF ਦੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਤੈਨਾਤ ਕੀਤੀਆਂ ਜਾਣਗੀਆਂ। ਤੁਸੀਂ ਸੋਚ ਕੇ ਦੇਖੋ ਕਿ ਪੰਜਾਬ ਦੇ ਵਿੱਚ ਲੋਕਾਂ ਦੇ ਕੋਲ ਕੰਮ ਨਹੀਂ ਹੈਗਾ, ਪੰਜਾਬ ਦੇ ਵਿੱਚੋਂ ਮੁੰਡਿਆਂ ਨੂੰ ਭਰਤੀ ਨਹੀਂ ਕੀਤਾ ਜਾ ਰਿਹਾ, ਪੰਜਾਬ ਦੇ ਮੁੰਡਿਆਂ ਨੂੰ ਜਿਹੜਾ ਹੈਗਾ ਨੌਕਰੀ ਨਹੀਂ ਦਿੱਤੀ ਜਾ ਰਹੀ, ਔਰ ਤੁਸੀਂ CRPF ਲਿਆ ਕੇ ਕੀ ਸ਼ੋ ਕਰਨਾ ਚਾਹੁੰਦੇ? ਦੀ ਯੋਜਨਾ ਇਹ, ਅਕਾਲੀ ਇੱਕ ਮਿੰਟ, ਅਕਾਲੀ ਦਲ ਕੀ ਸਵਾਲ ਚੁੱਕਦਾ ਪਿਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ CRPF ਦੀ ਤੈਨਾਤੀ ਨਾਲ ਸੰਘੀ ਢਾਂਚੇ ਨੁਕਸਾਨ ਹੋਊਗਾ? ਕੀ ਤੁਸੀਂ ਸਵਾਲ ਕੀ ਚੁੱਕਦੇ? ਸਵਾਲ ਉਹਦਾ ਕਲੀਅਰ ਕਰੋ ਨਾ ਤੁਸੀਂ। ਮੈਂ ਉਹੀ ਗੱਲ ਕਰਦਾ ਨਾ, ਅੱਜ ਜਦੋਂ ਇਹ ਮੌਕਾ ਹੋਈ ਨਾ ਸਾਰੀ ਵਾਰਦਾਤ,
ਉਹਤੇ ਬਾਅਦ ਇਹ ਹੋਇਆ ਕਿ ਤਿੰਨ ਜਿਹੜੀਆਂ ਬਟਾਲੀਆਂ ਨਾ ਜਿਹੜੀਆਂ ਸੀਆਰਪੀਐਫ ਦੀਆਂ ਲਾ ਦਿੱਤੀਆਂ ਉਹ ਬਹੁਤ ਪੁਰਾਣੀ ਗੱਲ ਚੱਲਦੀ ਪਈ ਅੱਜ ਦੀ ਗੱਲ ਹੈ ਜੀ ਪਹਿਲਾਂ ਡਿਮਾਂਡ ਕੀਤੀ ਡਿਮਾਂਡ ਪਹਿਲਾਂ ਦੀ ਕੀਤੀ ਨਹੀਂ ਨਹੀਂ ਡਿਮਾਂਡ ਬਿਲਕੁਲ ਹੈ ਸਵਾਲ ਤਾਂ ਇਹ ਹੈਗਾ ਕਿ ਜੇਲ੍ਹ ਦੇ ਵਿੱਚ ਜਿਹੜੀਆਂ ਅਸਾਮੀਆਂ ਖਾਲੀ ਪਈਆਂ ਹੈਗੀਆਂ ਟ੍ਰੇਨਡ ਸਟਾਫ ਜਿਹੜਾ ਹੈਗਾ ਉਹ ਭਰਨਾ ਜ਼ਰੂਰੀ ਹੈਗਾ ਜਾਂ ਤੁਸੀਂ ਕਿਉਂ ਨਹੀਂ ਭਰਿਆ ਤੁਸੀਂ ਕਿਉਂ ਨਹੀਂ ਭਰਿਆ ਅੱਜ ਦੀ ਖਾਲੀ ਥੋੜੀ ਖਾਲੀ ਹੈ ਜਿੰਨੀ ਭਰਤੀ ਅਸੀਂ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦੀ ਸਰਕਾਰ ਨੇ ਪੁਲਿਸ ਦੇ ਵਿੱਚ ਕਰੀ ਹੈ ਕਦੇ ਕਿਸੇ ਨੇ ਨਹੀਂ ਕਰੀ ਹੈ ਤੁਹਾਡੇ ਸਾਹਮਣੇ ਹੈ ਦਸਮ ਜੀ ਸਰ ਇਹ ਰੋਹਿਤ ਚੌਧਰੀ ਜਦੋਂ ਉਹਨਾਂ ਨੇ ADGP ਜੁਆਇਨ ਕੀਤਾ ਮੇਰਾ ਖਿਆਲ 2017 ਦੇ ਸ਼ੁਰੂ 'ਚ ਕੀਤਾ ਹੋਣਾ ਕਿਉਂਕਿ ਮਿਡਲ ਆਫ 2017 ਦੇ ਵਿੱਚ ਉਹਨਾਂ ਨੇ ਇੰਟਰਵਿਊ ਦੇ ਕੇ ਕਿਹਾ ਕਹਿੰਦੇ ਜੀ ਅਸੀਂ ਜੇਲ੍ਹਾਂ 'ਚੋਂ ਹੁਣ ਤੱਕ 400 ਫੋਨ ਫੜ ਚੁੱਕੇ ਹਾਂ ਸਟਾਫ ਸਾਡਾ ਅੱਧਾ ਉਹ ਅਸੀਂ ਪੂਰਾ ਛੇਤੀ ਕਰਾਂਗੇ ਫਿਰ ਜੈਮਰ ਅਸੀਂ 4G ਜੈਮਰ ਜ਼ਰੂਰ ਲਾਵਾਂਗੇ 9 ਜੇਲ੍ਹਾਂ 'ਚ ਹਾਈ ਸਿਕਿਉਰਿਟੀ ਏਰੀਆ ਬਣਾਵਾਂਗੇ ਪਤਾ ਨਹੀਂ ਬਣਿਆ ਕਿ ਨਹੀਂ ਬਣਿਆ ਇਹ ਜਿਹੜੇ ਮਾਰੇ ਗਏ ਹਾਈ ਸਿਕਿਉਰਿਟੀ ਜ਼ੋਨ 'ਚ ਹੀ ਮਾਰੇ ਗਏ ਅਤੇ ਉਹਨਾਂ ਦਾ ਰੋਲ ਮਾਡਲ ਸੀ ਅਸੀਂ ਤਿਹਾੜ ਜੇਲ੍ਹ ਵਾਂਗੂ ਅੰਦਰ ਕਲਾ ਦਿਖਾ ਸਿਖਾਵਾਂਗੇ ਸਕਿੱਲ ਸਿਖਾਵਾਂਗੇ ਆਹ ਵੀ ਸਾਰਾ ਕੁਝ ਕਰਾਂਗੇ ਉਹ ਉਹਨਾਂ ਦਾ ਰੋਲ ਮਾਡਲ ਸੀ ਕਿ ਉਹਦੇ ਵਾਂਗੂ ਅਸੀਂ ਇਸ ਨੂੰ ਵਾਕਿਆ ਇੱਕ ਚੰਗਾ ਸੁਧਾਰ ਕਰ ਆਪਣੀਆਂ ਜੇਲ੍ਹਾਂ ਨੂੰ ਬਣਾਵਾਂਗੇ ਸੁਪਰਡੈਂਟ ਚੰਗਾ ਕੰਮ ਵੀ ਕਰਦੇ ਪਏ ਬਿਲਕੁਲ ਇਹ ਕਰਦੇ ਪਏ ਚੰਗਾ ਹਾਂਜੀ ਬਿਲਕੁਲ ਇਹ ਹੁਣ ਹੋ ਗਿਆ ਇਸ ਗੱਲ ਨੂੰ 2 ਸਾਲ ਹੁਣ 2 ਸਾਲ ਦੇ ਬਾਅਦ ਜੋ ਸਾਡੇ ਸਾਹਮਣੇ ਸਾਰਾ ਕੁਝ ਰੋਜ਼ ਦਾ ਰੋਜ਼ ਖੁੱਲ੍ਹ ਕੇ ਆ ਰਿਹਾ ਉਹ ਸਾਡੇ ਸਾਹਮਣੇ ਇਹਦਾ ਮਤਲਬ ਨਾ ਇਹ ADGP ਦੇ ਵੱਸ 'ਚ ਆ ਨਾ ਇਹ ਇਕੱਲਾ ਸਟਾਫ ਪੂਰਾ ਕਰਨਾ ਜਿਹੜਾ ਪਹਿਲਾ ਸਟਾਫ ਆ ਉਹਦੀਆਂ ਕਰਤੂਤਾਂ ਸੁਣ ਲਓ ਜੇ ਇਹਦੇ ਨਾਲ ਫਿਰ ਡਬਲ ਕਰਤੂਤਾਂ ਹੋ ਜਾਣਗੀਆਂ ਗੱਲ ਸਵਾਲ ਸਟਾਫ ਪੂਰਾ ਕਰਨ ਇਕੱਲੇ ਦੀ ਨਹੀਂ ਹੈਗੀ ਪਹਿਲੇ ਕਿਹੜੇ ਕਿਤੇ ਉੱਥੇ ਜਿਹੜੇ ਬੜੇ ਇਮਾਨਦਾਰੀ ਨਾਲ ਬੜਾ ਚੰਗੇ ਕੰਮ ਕਰ ਰਹੇ ਆ ਅਤੇ ਜਾਂ ਉਨਾ ਹੀ ਹੋਰ ਉੱਤੇ ਸਿਰ 'ਤੇ ਬਿਠਾ ਦਿਉ ਤਾਂ ਕਿ ਕਰਪਸ਼ਨ ਦਾ ਜਿਹੜਾ ਰੇਟ ਆ ਦੁੱਗਣਾ ਹੋ ਜਾਏ ਇਹ ਗੱਲ ਸੁਧਾਰ ਦੀ ਕਰ ਰਹੇ ਅਸੀਂ ਸਾਨੂੰ ਤੁਸੀਂ ਇਹ ਦੱਸ ਦਿਓ ਵੀ ਇਹ ਸਿਸਟਮ ਜਿਹੜਾ ਇੰਨਾ ਗਲ ਗਿਆ ਇਸ ਦਾ ਸੁਧਾਰ ਕਿੱਥੋਂ ਤੋਂ ਕਿਵੇਂ ਸ਼ੁਰੂ ਕੀਤਾ ਜਾਵੇ ਸਭ ਤੋਂ ਵੱਡਾ ਸਵਾਲ ਇਸ ਵੇਲੇ ਇਹ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਬਹੁਤ ਸਾਰੇ ਹੈਗੇ ਆ ਇਹਨਾਂ ਸਵਾਲਾਂ ਨੂੰ ਐਡਰੈਸ ਕਰਨਾ ਵੀ ਲਾਜ਼ਮੀ ਹੈਗਾ ਪਰ ਕੈਦੀ ਇੰਨੇ ਬੇਖੌਫ ਕਿਉਂ ਹੁੰਦੇ ਜਾ ਰਹੇ ਹੈਗੇ ਆ ਸਵਾਲ ਵੀ ਬੜਾ ਮਹੱਤਵਪੂਰਨ ਹੈਗਾ ਇੰਨੇ ਹਾਈਪਰ ਕਿਉਂ ਹੁੰਦੇ ਜਾ ਰਹੇ ਹੈਗੇ ਆ ਜੇ ਹਾਈਪਰ ਹੁੰਦੇ ਜਾ ਰਹੇ ਤਾਂ ਫਿਰ ਕਿਤੇ ਨਾ ਕਮੀ ਤਾਂ ਹੈ ਨਾ ਬ੍ਰੇਕ ਤੋਂ ਵਾਪਸ ਆ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਡਿਬੇਟ ਦੇ ਪੰਜਾਬ ਦੀਆਂ ਜ਼ਿਲ੍ਹਾ ਸੁਧਾਰ ਲਈ ਕੇਂਦਰ ਦਖਲ ਕਿੰਨਾ ਜ਼ਰੂਰੀ ਪ੍ਰਸਮਨਜੀਤ ਸਿੰਘ ਤੁਸੀਂ ਨਾਲ ਸੋਸ਼ੋਲੋਜਿਸਟ ਵੀ ਹੈਗੇ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਆ ਰਿਹਾ ਤੁਹਾਨੂੰ ਸਰ ਕੈਦੀ ਇੰਨੇ ਹਾਈਪਰ ਕਿਉਂ ਹੋ ਰਹੇ ਕੈਦੀ ਦੇਖੋ ਇੱਕ ਤਾਂ ਪਹਿਲਾਂ ਹੀ ਉਹ ਇੱਕ ਇਹੋ ਜਿਹੇ ਬੰਦੇ ਆ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਿਕਟਿਮ ਹੈਗੇ ਕਿਸੇ ਦੇ ਭਾਵੇਂ ਉਹ ਡਰੱਗਸ ਦੇ ਵਿਕਟਿਮ ਆ ਭਾਵੇਂ ਉਹ ਕਿਤੇ ਗੈਂਗ ਦੇ ਮੈਂਬਰ ਬਣ ਗਏ ਆ ਜਾਂ ਉਹ ਲੋਕਾਂ ਨੂੰ ਵਿਕਟਿਮ ਬਣਾ ਰਹੇ ਆ ਜਿਸ ਕਿਸਮ ਦਾ ਉਹ ਪਹਿਲਾਂ ਹੀ ਇੱਕ ਕਿਸਮ ਦਾ ਕੁਛ ਹਿੱਸਾ ਉਹਨਾਂ 'ਚੋਂ ਇਹੋ ਜਿਹਾ ਜਿਹੜੇ ਦਾਦਾਗਿਰੀ ਦੇ ਲੰਪਿਨ ਐਲੀਮੈਂਟ ਜਿਹਨੂੰ ਕਹਿੰਦੇ ਉਸ ਕਿਸਮ ਦੇ ਹੈਗੇ ਇਸ ਕਰਕੇ ਜਿਹੜੀਆਂ ਉਹਨਾਂ ਦੀਆਂ ਦੁੱਖਾਂਤ ਉਹ ਤਾਂ ਹੈ ਹੀ ਇਸੇ ਕਰਕੇ ਇਸ ਨੂੰ ਇਹ ਸੋਚਿਆ ਗਿਆ ਸੀ ਕਿ ਇਹਨਾਂ ਨੂੰ ਸੁਧਾਰ ਕੇ ਦੁਬਾਰਾ ਸਮਾਜ ਦਾ ਆਪਾਂ ਸਵਾਲ ਥੋੜ੍ਹਾ ਜਿਹਾ ਜੜ ਤੋਂ ਲਈਏ ਇੱਕ ਤਾਂ ਉੱਥੇ ਖਾਣਾ ਕਿਹੋ ਜਿਹਾ ਮਿਲਦਾ ਹੈਗਾ ਕਿਉਂਕਿ ਜੇ ਹਾਈਪਰ ਹੋ ਰਿਹਾ ਬੰਦਾ ਤਾਂ ਸਭ ਚੀਜ਼ਾਂ ਉਹਦੇ ਨਾਲ ਜੁੜੀਆਂ ਹੋਈਆਂ ਉਹਨਾਂ ਨੂੰ ਨਸ਼ੇ ਦਿੱਤੇ ਜਾ ਰਹੇ ਆ ਉੱਥੇ ਇਹ ਸਵਾਲ ਨਹੀਂ ਜੁੜਦੇ ਨਾਲ ਨਹੀਂ ਨਹੀਂ ਸਾਰਾ ਕੁਝ ਮੈਂ ਤਾਂ ਕਹਿੰਦਾ ਕਿ ਅਸੀਂ ਜਦੋਂ ਪਹਿਲਾਂ ਇੱਕ ਵਾਰੀ ਇੰਨਾ ਕੁਛ ਕਹਿ ਦਿੱਤਾ ਕਿ ਜਿਹੜਾ ਜੇਲ੍ਹਾਂ ਆ ਉਹਦੇ ਅੰਦਰ ਹਾਲਾਤ ਇਹੋ ਜਿਹੇ ਕੁਝ ਜ਼ਿਆਦਾ ਕ੍ਰਾਈਮ ਦੇ ਵੱਡੇ ਅੱਡੇ ਆ ਬਾਹਰ ਨਾਲੋਂ ਵੀ ਇਹਦਾ ਮਤਲਬ ਸਾਰਾ ਕੁਝ ਅੰਦਰ ਹੋ ਰਿਹਾ ਸ਼ਰਾਬਾਂ ਵੀ ਮਿਲ ਰਹੀਆਂ ਜੋ ਮਰਜ਼ੀ ਜੋ ਹਰ ਬਦ ਫੈਲੀ ਅੰਦਰ ਪੋਸੀਬਲ ਆ ਜੇ ਤੁਹਾਡੇ ਕੋਲ ਪੈਸਾ ਆ ਗਿਆ ਤਾਂ ਪੈਸਾ ਦੇ ਦਿਓ ਜੋ ਮਰਜ਼ੀ ਕਰੋ ਭਾਵੇਂ ਤੁਸੀਂ ਉੱਥੇ ਨਾਚ ਨਚਾਓ ਇਸ ਕਰਕੇ ਉਹਦੀ ਕੋਈ ਉਹ ਤਾਂ ਆਪਾਂ ਮੰਨਿਆ ਹੀ ਲਿਆ ਕਿ ਸਾਡਾ ਸਿਸਟਮ ਇਹੋ ਜਿਹਾ ਬਣ ਗਿਆ ਕਿ ਪੈਸਾ ਦੇ ਕੇ ਕੁਛ ਵੀ ਅੰਦਰ ਕੀਤਾ ਜਾ ਸਕਦਾ ਨਹੀਂ ਤਾਂ ਪਿਸਤੌਲ ਬੰਦੂਕਾਂ ਕਿੱਥੋਂ ਆ ਰਹੇ ਆ ਸਾਰਾ ਕੁਝ ਇੰਨੀ ਜ਼ੁਰਤ ਨਾਲ ਕਿਵੇਂ ਰੋਜ਼ ਲੜਾਈਆਂ ਹੋ ਰਹੀਆਂ ਕਿਵੇਂ ਗੋਲੀਆਂ ਚੱਲ ਰਹੀਆਂ ਅੱਜ ਲੁਧਿਆਣੇ ਜੇਲ੍ਹ ਦੇ ਅੰਦਰ ਗੋਲੀਆਂ ਚੱਲਦੀਆਂ ਰਹੀਆਂ ਘੰਟਾ TV ਕਹਿ ਰਿਹਾ ਇਸ ਕਰਕੇ ਇਹ ਤਾਂ ਗੱਲ ਹੈਗੀ ਸਵਾਲ ਇਹ ਹੈ ਕਿ ਕੀ ਅਸੀਂ ਉਹਨਾਂ ਨੂੰ ਸੁਸਾਇਟੀ 'ਚੋਂ ਨਖੇੜ ਕੇ ਹੀ ਰੱਖਣਾ ਜਾਂ ਅਸੀਂ ਉਹਨਾਂ ਨੂੰ ਦੁਬਾਰਾ ਆਪਣਾ ਮੇਨ ਸਟ੍ਰੀਮ 'ਤੇ ਲੈ ਕੇ ਆਉਣਾ ਉਹਦੇ ਲਈ ਕੀ ਕੋਸ਼ਾਂ ਉਹ ਨਹੀਂ ਹੋ ਰਹੀਆਂ ਸਵਾਲ ਇਹ ਹੈ ਧਾਰਨੀ ਸਾਹਿਬ ਤੁਸੀਂ ਇਲਜ਼ਾਮ ਨਾ ਲਈਓ ਕੋਈ ਹੱਲ ਹੈਗਾ ਤਾਂ ਦੱਸਿਓ ਹੱਲ ਬਿਲਕੁਲ ਹੱਲ ਵਾਲ ਹੀ ਜਾਵਾਂਗੇ ਹੁਣ ਆਪਾਂ ਦੇਖੋ ਪਹਿਲੀ ਗੱਲ ਤਾਂ ਇਹ ਦੇਖਣ ਵਾਲੀ ਗੱਲ ਹੈਗੀ ਹੈ ਕਿ ਇਨਸਾਨੀ ਫਿਤਰਤ ਹੈ ਜਿਹੜੀ 2 ਤਰੀਕੇ ਦੀ ਹੈਗੀ ਹੈ ਇੱਕ ਤਾਂ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਕਰਕੇ ਗਏ ਵੀ ਹੈਗੇ ਕੁਛ ਜਰਾਇਮ ਪੇਸ਼ਾ ਲੋਕ ਹੈਗੇ ਆ ਜਿਹੜੇ ਸਿਰਫ ਉਹਨਾਂ ਦਾ ਪੇਸ਼ਾ ਹੀ ਇਹ ਹੈਗਾ ਹੁਣ ਸਵਾਲ ਇਹ ਹੈਗਾ ਕਿ ਇਸ ਦੇ ਵਿੱਚ ਇਕੱਲਾ ਜੇਲ੍ਹ ਸਟਾਫ ਜਾਂ ਜੇਲ੍ਹ ਮੰਤਰੀ ਜਾਂ ਜੇਲ੍ਹ ਪ੍ਰਸ਼ਾਸਨ ਤੋਂ ਇਲਾਵਾ ਅੱਜ ਜੁਡੀਸ਼ਰੀ ਨੂੰ ਔਰ ਪੁਲਿਸ ਨੂੰ ਬਹੁਤ ਸਾਰੇ ਜਿਹੜੇ ਹੈਗੇ ਆ ਇਹ ਫੈਸਲੇ ਲੈਣੇ ਪੈਣਗੇ ਜਿਵੇਂ ਮੈਂ ਤੁਹਾਨੂੰ ਇੱਕ ਗੱਲ ਮਤਲਬ ਫੋਰ ਐਗਜ਼ਾਮਪਲ ਦੱਸਦਾ ਕਿ ਬਹੁਤ ਸਾਰੇ ਕੇਸ ਐਸੇ ਹੈਗੇ ਆ ਜਿਨ੍ਹਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦੇ ਨੂੰ ਭੇਜਣ ਦੀ ਕੋਈ ਲੋੜ ਨਹੀਂ ਹੈਗੀ ਫੋਰ ਐਗਜ਼ਾਮਪਲ ਕਈ FIRਾਂ ਦਰਜ ਕਰ ਦਿੰਦੇ ਆ ਕਿਸੇ ਨਾ ਮੰਤਰੀ ਦੇ ਕਹਿਣ 'ਤੇ ਜਾਂ MLA ਦੇ ਕਹਿਣ 'ਤੇ ਇੰਜਰੀ ਹੁੰਦੀ ਆ 323 ਦੀ ਨਾਲ 452 ਦਾ ਪਰਚਾ ਦਰਜ ਕਰ ਦਿੰਦੇ ਆ ਨੋਨ ਬੇਲੇਬਲ ਅਫੈਂਸ ਔਰ ਉਸ ਅਫੈਂਸ ਦੇ ਵਿੱਚ ਚੱਕ ਕੇ ਜਿਹੜਾ ਹੈਗਾ ਬੰਦੇ ਨੂੰ ਜੇਲ੍ਹ ਭੇਜ ਦਿੰਦੇ ਆ ਔਰ ਸਾਡੀਆਂ ਜੁਡੀਸ਼ਰੀ ਦਾ ਇਹ ਹਾਲਤ ਹੋ ਗਈ ਕਿ ਉਹ ਇਹ ਦੇਖਦੇ ਹੀ ਨਹੀਂ ਹੈਗੇ ਉਹ ਕਹਿੰਦੇ ਆ ਜੀ ਇਹਨੂੰ 4 ਦਿਨ ਤਾਂ ਅੰਦਰ ਘਟਾਓ ਉਹ ਜਿਹੜਾ ਹੈਗਾ ਉਹਦੇ 'ਚ ਜ਼ਮਾਨਤ ਨਹੀਂ ਲੈਂਦੇ ਅੱਗੇ ਆ ਜਾਓ
326 ਦੇ ਪਰਚੇ ਮੇਰੇ ਕੋਲ ਇੰਨੇ ਹੋਣਗੇ ਜਿਨ੍ਹਾਂ ਦੇ ਵਿੱਚ ਇੰਜਰੀ ਚੀਚੀ ਦੇ ਉੱਤੇ ਹੁੰਦੀ ਆ, ਬਾਕੀ ਕੋਈ ਇੰਜਰੀ ਨਹੀਂ ਹੁੰਦੀ, ਸਾਰੀਆਂ 323 ਦੀਆਂ ਆਪ ਮਾਰ ਲੈਂਦਾ ਇਸ ਤਰ੍ਹਾਂ ਕਰਕੇ ਅਗਲਾ, ਔਰ 6-6 ਮਹੀਨੇ ਬੰਦੇ ਜਿਹੜੇ ਹੈਗੇ ਆ ਜਾਂ 3-3 ਮਹੀਨੇ ਅੰਦਰ ਬੈਠੇ ਰਹਿੰਦੇ ਆ। ਅੱਗੇ ਆ ਜਾਓ, ਇੱਕ ਬਿੱਟ ਵਾਲਾ ਬੰਦਾ ਫੜਿਆ, ਉਹਨੂੰ ਚੱਕ ਕੇ ਜਿਹੜਾ ਹੈਗਾ ਨਸ਼ੇ ਵਾਲੇ ਨੂੰ ਅੰਦਰ ਭੇਜਤਾ, ਉਹਨੂੰ ਸੁਧਾਰਿਆ ਬਾਹਰ ਕਿਸੇ ਨੇ ਨਹੀਂ, ਕਿਸੇ ਨੇ ਉਹਨੂੰ ਹੌਸਪੀਟਲ ਨਹੀਂ ਪਹੁੰਚਾਇਆ, ਕਿਸੇ ਨੇ ਉਹਨੂੰ ਰਿਹੈਬਲੀਟੇਸ਼ਨ ਸੈਂਟਰ ਦੇ ਵਿੱਚ ਨਹੀਂ ਭੇਜਿਆ, ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਭੇਜਤਾ, ਉਹ ਉੱਥੇ ਤੋਂ ਜਾ ਕੇ ਮਾਸਟਰ ਬਣ ਕੇ ਆਉਂਦਾ। ਸਾਡੀ ਜੁਡੀਸ਼ਰੀ ਨੂੰ ਅੰਮ੍ਰਿਤਸਰ ਦਾ ਫਤਿਹਪੁਰ ਵਾਲਾ ਕੇਸ ਵੀ ਤਕਰੀਬਨ ਇਹੋ ਜਿਹਾ, ਆਟੋ ਰਿਕਸ਼ਾ ਚਾਲਕ ਸੀ ਜਿਹੜਾ ਮਰ ਗਿਆ ਅੰਦਰ, ਮੇਰੀ ਗੱਲ ਕਲੀਅਰ ਹੋ ਗਈ ਦੇ ਇਲਜ਼ਾਮ ਵਿੱਚ ਉਹਨੂੰ ਅੰਦਰ ਲੈ ਗਏ ਸੀ। ਹੁਣ ਇਹ ਜਿਹੜੀ ਹੈਗੀ ਆ ਸਾਡੀ ਜੁਡੀਸ਼ਰੀ, ਅੱਜ ਜਿਹੜੀ ਜੇਲ੍ਹ ਦੀ ਕਪੈਸਿਟੀ 1500 ਹੈਗੀ ਆ, ਉਹਦੇ 'ਚ 3500 ਬੰਦਾ ਬੈਠਾ ਜਾਂ 5000 ਬੰਦਾ ਬੈਠਾ, ਬਰੈਂਡਿਆਂ ਦੇ ਵਿੱਚ ਲੋਕ ਪਾਏ ਵੇ ਹੈਗੇ ਆ, ਉਹਨਾਂ ਦੇ ਪੈਣ ਲਈ ਥਾਂ ਨਹੀਂ ਹੈਗਾ, ਪਿਸ਼ਾਬ ਕਰਨ ਲਈ ਥਾਂ ਨਹੀਂ ਹੈਗਾ, ਇੰਨੀ ਬਦਤਰ ਹਾਲਤ ਹੋਈ ਵੀ ਹੈ। ਸਾਡੀ ਜੁਡੀਸ਼ਰੀ ਨੂੰ ਸਭ ਤੋਂ ਪਹਿਲਾਂ ਇਹ ਫੈਸਲੇ ਲੈਣੇ ਪੈਣਗੇ ਵੀ ਕਿਹੜੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਅੰਦਰ ਭੇਜਿਆ ਜਾਵੇ, ਕਿਹੜਿਆਂ ਨੂੰ ਰਿਹੈਬਲੀਟੇਸ਼ਨ ਸੈਂਟਰਾਂ ਦੇ ਵਿੱਚ ਭੇਜਿਆ ਜਾਵੇ, ਤਾਂ ਕਿ ਜਿਹੜੇ ਇਹ ਠੀਕ ਤਰੀਕੇ ਨਾਲ ਜਿਹੜਾ ਜੁਡੀਸ਼ਰੀ ਨੂੰ ਫਿਰ ਇੰਟਰਵੀਨ ਕਰਨਾ ਪਊਗਾ, ਕਰਨਾ ਪਏਗਾ। ਗਰੇਵਾਲ ਸਾਹਿਬ, ਸਵਾਲ ਇਹ ਹੈਗਾ ਜੁਡੀਸ਼ਰੀ ਦੇ ਇੰਟਰਵੀਨ ਕਰਨ ਨਾਲ ਮਸਲਾ ਹੱਲ ਹੋਵੇਗਾ ਜਾਂ ਕੇਂਦਰ ਦੇ ਦਖਲ ਨਾਲ ਮਸਲਾ ਹੱਲ ਹੋਵੇਗਾ? ਇਹਦੇ 'ਚ ਨਾ ਕੇਂਦਰ ਦੇ ਦਖਲ ਦੀ ਜ਼ਰੂਰਤ ਹੈ, ਨਾ ਜੁਡੀਸ਼ਰੀ ਦੀ ਜ਼ਰੂਰਤ ਹੈ। ਜੇ ਇਮਾਨਦਾਰੀ ਹੋਵੇ ਔਰ ਇੱਛਾ ਸ਼ਕਤੀ ਹੋਵੇ ਔਰ ਰਾਜਨੀਤਿਕ ਇੱਛਾ ਸ਼ਕਤੀ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦੇ। ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 33,000 ਲੋਕ ਜਿਹੜੇ ਆ ਨਸ਼ੇ ਕਰਨ ਵਾਲੇ ਵੇਚਣ ਵਾਲੇ ਲੋਕ ਜਿਹੜੇ ਆ ਉਹ ਜੇਲ੍ਹਾਂ 'ਚ ਨੇ, ਉਹਦੇ 'ਚੋਂ 33,000 ਹੋ ਹੀ ਨਹੀਂ ਸਕਦੇ। ਮੁੱਖ ਮੰਤਰੀ ਜੀ ਨੂੰ ਅਸੀਂ 23,000 ਤੇ ਕਪੈਸਿਟੀ ਹੈ ਜੇਲ੍ਹਾਂ ਦੀ, ਲੈਟਰ ਵੀ ਲਿਖਿਆ ਨਹੀਂ 33,000 ਕਿਹਾ ਮੁੱਖ ਮੰਤਰੀ ਜੀ ਨੇ, ਹਾਂ ਕਿਹਾ ਉਹ ਤੇ ਐਵੇਂ ਮਤਲਬ ਵਾਧੂ ਆ। ਉਹ ਪਹਿਲੀ ਗੱਲ ਤਾਂ ਇਹ ਆ ਕਿ ਇੰਨੇ ਲੋਕ ਹੋ ਨਹੀਂ ਸਕਦੇ ਜਿਹੜੇ ਹੈਗੇ ਆ, ਅਗਰ ਇਦਾਂ ਭੇਜੇ ਆ ਤਾਂ ਉਹਨਾਂ ਤੇ ਤਰਸ ਕਰਨ ਦੀ ਜ਼ਰੂਰਤ ਸੀ, ਉਹ ਮਰੀਜ਼ ਸੀ, ਉਹਨਾਂ ਦਾ ਇਲਾਜ ਹੋਣਾ ਚਾਹੀਦਾ ਸੀ, ਔਰ ਉਹਦੇ 'ਚੋਂ ਤਾਂ 90% ਜਿਹੜੇ ਆ ਉਹ ਇਸ ਤਰ੍ਹਾਂ ਦੇ ਲੋਕ ਸੀ, ਉਹਨਾਂ ਦਾ ਇਲਾਜ ਕਰਨ ਦੀ ਬਜਾਏ ਉਹਨਾਂ ਨੂੰ ਜੇਲ੍ਹਾਂ 'ਚ ਡੱਕਤਾ, ਔਰ ਫਿਰ ਬੜੇ ਫਖਰ ਨਾਲ ਕਹਿੰਦੇ ਆ। ਉਹਨਾਂ ਨੂੰ ਜਦੋਂ ਲਿਖ ਕੇ ਵੀ ਭੇਜਿਆ ਤਾਂ ਉਸਦਾ ਕੋਈ ਜਵਾਬ ਨਹੀਂ ਹੈ ਔਰ ਉਸ 'ਤੇ ਕੋਈ ਐਕਸ਼ਨ ਵੀ ਨਹੀਂ ਹੈ, ਅਤੇ ਜਦੋਂ ਦੂਜੇ ਦੇ ਦੱਸੇ ਤੋਂ ਸਮਝ ਲਓ ਜੇ ਖੁਦ ਨੂੰ ਸਮਝਣਾ ਹੋਵੇ। ਇਸ ਕਰਕੇ ਮੈਂ ਇਹ ਸਮਝਦਾ ਕਿ ਸਰਕਾਰ ਜਿਹੜੀ ਆ ਉਹਦੀ ਦਿਸ਼ਾ ਹੀ ਗਲਤ ਆ, ਦਿਸ਼ਾਹੀਨ ਸਰਕਾਰ ਆ ਪੰਜਾਬ ਦੀ ਇਸ ਵੇਲੇ ਕਾਂਗਰਸ ਸਰਕਾਰ। ਜੈਸਨ ਛਿਬੜ, ਇਹ ਕਹਿੰਦੇ ਸਰਕਾਰ ਦਿਸ਼ਾਹੀਨ ਹੈਗੀ ਆ, ਹੁਣ ਦਿਸ਼ਾਹੀਨ ਹੈ ਅਤੇ ਦਿਸ਼ਾ 'ਤੇ ਲਿਆਉਣ ਵਾਸਤੇ ਕਿਹੋ ਜਿਹੇ ਕਦਮ ਚੁੱਕਣ ਜ਼ਰੂਰਤ ਹੈਗੀ ਆ? ਕੈਪਟਨ ਸਾਹਿਬ ਕੀ ਫੈਸਲੇ ਕਰਨ ਜਿਹਨਾਂ ਮਸਲੇ ਹੱਲ ਹੋਣ, ਜੇਲ੍ਹ ਮੰਤਰੀ ਸਾਹਿਬ ਕੀ ਫੈਸਲੇ ਕਰਨ ਜਿਹਨਾਂ ਮਸਲੇ ਹੱਲ ਹੋਣ, ਕਿ CRPF ਦੇ ਆਉਣ ਨਾਲ ਮਸਲੇ ਹੱਲ ਹੋ ਜਾਣਗੇ? ਦੇਖੋ ਕਿਉਂਕਿ ਜਿਹੜੀ CRPF ਦੀ ਤੁਸੀਂ ਗੱਲ ਕਰਦੇ ਆ, ਕੇਂਦਰ ਦਖਲ ਦੇ ਰਿਹਾ ਜਾਂ ਲਗਾ ਰਿਹਾ, ਜਦੋਂ ਪਹਿਲਾਂ ਆਪਣੀ ਪੰਜਾਬ ਪੁਲਿਸ ਆ ਜਿਹੜੀ PAP ਦੇ ਉੱਥੇ ਲੱਗੀ ਹੋਈ ਸੀਗੀ ਆਪਣੀ ਜੇਲ੍ਹ ਡਿਪਾਰਟਮੈਂਟ ਦੇ, ਉਹ ਤੋਂ ਬਾਅਦ ਉਦੋਂ ਇਹਨਾਂ ਦੀ ਸਰਕਾਰ ਨੇ ਫੈਸਲਾ ਕੀਤਾ ਸੀਗਾ ਪਿਛਲੀ ਅਕਾਲੀ ਭਾਜਪਾ ਸਰਕਾਰ ਨੇ, ਉਦੋਂ ਪੈਸਕੋ ਦੇ ਜਿਹੜੇ ਮੁਲਾਜ਼ਮ ਆ ਜਿਹੜੇ ਉਹ ਲਾਤੇ ਸੀਗੇ ਵੀ ਉਹ ਸੇਵਾ ਮੁਕਤ ਜਿਹੜੇ ਫੌਜੀ ਆ, ਉਹ ਤੋਂ ਬਾਅਦ ਉਹ ਬਹੁਤ ਇਮਾਨਦਾਰ ਆ, ਅਤੇ ਅੱਜ ਉਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਉਹ ਵੀ ਮਿਲੀ ਭੁਗਤਾ ਰਹੀਆਂ। ਇੱਕ ਜੇਲ੍ਹ ਦੇ ਵਿੱਚ ਕਿੰਨੇ ਕੁ CRPF ਵਾਲੇ ਬੰਦੇ ਲਾਉਂਗੇ? ਜਦੋਂ ਉਹ ਉੱਥੇ ਲਾ ਦੇਣਗੇ, ਕੱਲ੍ਹ ਨੂੰ ਹੋ ਸਕਦਾ, ਮੈਂ ਨਹੀਂ ਕਹਿੰਦਾ ਵੀ ਉਹ ਹੋ ਜਾਣਗੇ, ਹੋ ਸਕਦਾ ਉਹ ਵੀ ਜਿਹੜੇ ਉੱਥੇ ਅੱਗੇ ਬੰਦੇ ਮੁਲਾਜ਼ਮ ਹੈਗੇ ਉਹਨਾਂ ਨਾਲ ਮਿਲ ਜਾਣਗੇ, ਜਾਂ ਉਹਨਾਂ ਦੀ ਡਿਊਟੀ ਉਹ ਜਗ੍ਹਾ ਲਾ ਦਿੱਤੀ ਜਾਵੇਗੀ ਜਿੱਥੇ ਮਤਲਬ ਉਹ ਜਿੱਥੇ ਚੈਕਿੰਗ ਹੋਣੀ ਆ ਉੱਥੇ ਨਾ ਲਾਈ ਜਾਵੇ, ਜਾਂ ਕਿਤੇ ਹੋਰ ਜਗ੍ਹਾ ਲਾਈ ਜਾਵੇ। ਮਤਲਬ CRPF ਲਾਉਣਾ ਕੋਈ ਸਮੱਸਿਆ ਦਾ ਹੱਲ ਨਹੀਂ ਹੈਗਾ। ਠੀਕ ਆ ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਉਹਨਾਂ ਨੂੰ ਫਰਕ ਹੋ ਸਕਦਾ, ਪਰ ਜਿੱਥੇ ਤੱਕ ਜਿਹੜੀ ਗੱਲ ਆ ਜਿਵੇਂ ਧਾਰਨੀ ਸਾਹਿਬ ਉਹਨਾਂ ਨੇ ਗੱਲ ਕਹੀ ਹੈ, ਦੇਖੋ ਜਿਹੜੇ ਪਿਛਲੇ ਸਮੇਂ ਦੇ ਦੌਰਾਨ ਆ ਜਿਹੜੇ ਬੰਦੇ ਭੇਜੇ ਗਏ ਜਾਂ ਅੰਦਰ ਮੁੰਡੇ ਭੇਜ ਗਏ, ਇਹਨਾਂ ਨੇ ਨੰਬਰ ਬਣਾਉਣ ਦੀ ਇੱਕ ਮੁਹਿੰਮ ਸ਼ੁਰੂ ਕਰ ਲਈ ਸੀਗੀ, ਜਿਹੜਾ ਅੰਕੜਾ ਵਧਾਉਣ ਦੀ ਗੱਲ ਸ਼ੁਰੂ ਕੀਤੀ, ਉਹਦੇ ਕਰਕੇ ਜਿਹੜਾ ਮਤਲਬ ਪੀਣੇ ਵਾਲਾ ਸੀਗਾ, ਸਮੈਕ ਪੀਣੇ ਵਾਲਾ ਜਾਂ ਗੋਲੀਆਂ ਖਾਣੇ ਵਾਲਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਚੱਕ ਚੱਕ ਇਹਨਾਂ ਨੇ ਅੰਦਰ ਭੇਜਤਾ, ਨੰਬਰ ਬਣਾਏ ਗਏ ਵੀ ਅਸੀਂ ਇੰਨੇ ਫੜ ਲਏ। ਜਿਹੜੇ ਮੇਨ ਬੰਦਾ ਹੈ ਜਿਹੜਾ ਪ੍ਰੋਡਿਊਸਰ ਆ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਫੜਦੇ? ਕਿੰਨੇ ਕੁ ਬੰਦੇ ਹੋ ਸਕਦੇ? 200 ਹੋ ਸਕਦਾ, 500 ਹੋ ਸਕਦਾ, 1000 ਹੋ ਸਕਦਾ। ਅਸਲ ਵਿੱਚ ਵੱਡੀਆਂ ਮੱਛੀਆਂ ਨੂੰ ਹੱਥ ਨਹੀਂ ਪਾਇਆ, ਜਿਹੜੇ ਛੋਟੇ ਖਾਣੇ ਪੀਣੇ ਵਾਲੇ ਤੇ ਉਹਨਾਂ ਨੂੰ ਅੰਦਰ ਭੇਜਤਾ। ਉਹ ਜਦੋਂ ਅੰਦਰ ਜਾਂਦੇ ਸੀਗੇ ਬਿਮਾਰ ਸੀਗੇ, ਜਿਵੇਂ ਇਹ ਦੱਸਦੇ ਵੀ 1,000 ਰੁਪਏ ਦੇ ਵਿੱਚ ਉੱਥੇ ਸਮਾਨ ਮੰਗਾਇਆ, ਕਿਉਂਕਿ ਉਹ ਮਰਦਾ ਸੀਗਾ। ਜੇ ਉਹ ਮਰ ਜਾਂਦਾ ਫਿਰ ਜੇਲ੍ਹ ਸਟਾਫ ਦੇ ਉੱਪਰ ਗੱਲ ਇਹ ਪੈਣੀ ਤੀ ਵੀ ਅੰਦਰ ਜੇਲ੍ਹ ਦੇ ਵਿੱਚ ਬੰਦਾ ਮਰ ਗਿਆ, ਇਸ ਕਰਕੇ ਉਹਨਾਂ ਨੇ ਉਹਨੂੰ ਚਾਹੇ ਬਚਾਉਣ ਦੇ ਖਾਤਰ ਕਰ ਲਓ ਜਾਂ ਜਿਵੇਂ ਉਹ ਕਰਿਆ। ਇਸ ਕਰਕੇ ਇਹ ਗੱਲ ਸਹੀ ਹੈ ਵੀ ਜਿਹੜੇ ਛੋਟੇ ਮੋਟੇ ਕ੍ਰਾਈਮ ਵਾਲੇ ਕਰਦੇ ਆ ਉਹਨਾਂ ਨੂੰ ਮਤਲਬ ਉੱਥੇ ਭੇਜਣ ਦੀ ਜਾਂ ਕੋਈ ਅਲੱਗ ਅਜਿਹੀ ਜੇਲ੍ਹ ਹੋਣੀ ਚਾਹੀਦੀ ਆ ਜਿਹਦੇ ਵਿੱਚ ਬਹੁਤ ਵੱਡੇ ਜਿਹੜੇ ਕ੍ਰਿਮੀਨਲ ਲੋਕ ਉਹ ਨਾ ਹੋਣ, ਇੱਕ ਘੱਟ ਜਿਨ੍ਹਾਂ ਦਾ ਮਤਲਬ ਵੱਖਰੇ ਸੈੱਲ ਹੋਣੇ ਚਾਹੀਦੇ, ਵੱਖਰਾ ਸੈੱਲ ਹੋਣਾ ਚਾਹੀਦਾ ਜਿਨ੍ਹਾਂ ਦਾ ਮਤਲਬ ਘੱਟ ਮਤਲਬ ਹੋਵੇ, ਜੁਰਮ ਹੋਵੇ। ਰਸਮ ਜੀ ਸਰ, ਲਾਸਟ ਕਮੈਂਟ ਤੁਹਾਡਾ ਚਾਹੀਦਾ ਹੈ, ਦੂਜਾ ਵਕਤ ਆਪਣੇ ਹੈ ਨਹੀਂ। ਰਸਮ ਜੀ, ਇੱਕ ਸਵਾਲ ਹੋਰ ਵੀ ਹੈਗਾ, ਜਦੋਂ ਕੇਂਦਰ ਤੋਂ ਫੋਰਸਸ ਮੰਗਾਉਣ ਦੀ ਗੱਲ ਹੋਈ ਸੀਗੀ, ਉਦੋਂ ਕੁਝ ਸਿਆਸੀ ਪਾਰਟੀ ਨੇ ਕਿਹਾ ਸੀ ਕੇਂਦਰ ਦਖਲ ਹੋ ਜਾਵੇਗਾ ਤਾਂ ਸੰਘੀ ਢਾਂਚੇ ਨੂੰ ਨੁਕਸਾਨ ਹੋਵੇਗਾ, ਤੁਸੀਂ ਇਸ ਸਵਾਲ ਨਾਲ ਇਤਫਾਕ ਰੱਖਦੇ ਹੋ?
देखो मेरा दे ख्याल केंद्र दे दी लोड नहीं अपनी भर्ती करनी चाहिए है जे लिया है तो वो टैंपरेरी फेज होना चाहिए कई बार एमरजेंसी की तुम्हें लड़ पी एक साढ़े को सेंटर रिजर्व फोर्स है भी आ पर होगा कि तेरे को बॉर्डर सिक्योरिटी फोर्स वाले को नशे फड़े जाते हैं वो बॉर्डर तो बंद करने वाले आ हमने परसों की खबर आ तो इन्हों भी यो चाट ला देंगे अपनिया मौजा कर लग जाएंगे सवाल यह नहीं है सवाल जी चोर ना तुम फड़ो चोर की माँ फड़ो इस करके जी पोलीटिकल जमात साजनीतिक जमात हूँ गरेवाल जी के बड़े साफ गोई दे नाल ही कही जांदे आ कि पता नहीं क्यों थोड़े ज्यादा सुखजिंदर होना दे नाल भी हैगे आ कांग्रेस नाल हैगे करना चाहिए रज के करो जरूर करना चाहिए वो जिम्मेवार भी आ रूलिंग हैगे आ पर अपना हिस्सा पता ना तुसी जो बादल साहब ने जो 2014 च आम आदमी पार्टी के चार MP जीते तो कहिंदे कि करप्शन दे अगेंस्ट तो फिर नहीं जी नशियां दा नारा ला के जीते आ तो बादल साहब ने 17-18 हज़ार दोवां तिना महीनों के अंदर तुनते सीगे जेलां दे तो उदों क्यों तुने सीगे उदों उन्हां नूं क्यों कीता इस करके जिहड़ी भी पार्टी आउंदी अपने नंबर बनाउण लई लोकां नूं तंग करके विचारे ओह मुंडिआं नूं विक्टिम नूं जिहड़े आ ना तंग करके जेलां च भेज के अपने नंबर बनाउंदे आ कि नशा मुक्त हो गया कोई नहीं करदा है सारे रले मिले आ ठीक है बहुत धन्यवाद प्रसमजीत सिंह गरेवाल सर थोड़ा बहुत धन्यवाद तानिश सर थोड़ा बहुत धन्यवाद जैसन शिबर थोड़ा बहुत धन्यवाद कुल मिला के इस पैनल के डिबेट चो निकले है डिबेट चो यह निकले है कि नंबर ना बनाओ तो नंबर जो नहीं बनाओगे तो तुम व्डिया मच्छियों फड़ोंगे जो व्डिया मच्छियों फड़ोंगे तो जोड़े सुधार होने शुरू हो जाएंगे सुधार करा वाकई सुधार वाल जाएंगे जेल च जंग क्यों हो रही है इस करके हो रही है कि असी नफरी है जी उत्थे साडे कोल है नहीं गी जी कैदियों को कंट्रोल कर सके कैदी भी बहुतात विच ने सारा मसला ही जिहड़ा जीरो तो सिस्टम शुरू करना पवेगा इल्जाम ला के कुछ नहीं होना गा अस्तीफा लैके कुछ नहीं होना गा जदों अस्तीफा लैके कुछ ना होना हो फिर इच्छा शक्ति के सवाल होंगे है इच्छा शक्ति मजबूत हो सारे मसले हल हो जाएंगे इच्छा शक्ति के सवाल पूछे जावे जो तक सुधार नहीं होगा बहुत धन्यवाद